or a disease which is affecting people day and night. ਆਪਾਂ ਲੋਕਾਂ ਦੇ ਗੱਡੀਆਂ ਦੇਖ ਲੈਂਦੇ ਆ, ਲੋਕਾਂ ਦੀ ਫੈਮਿਲੀ ਦੇਖਦੇ, ਕਪਲਸ ਦੇਖ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਇੰਸਪੈਕਟਰ ਦਾ ਮੁੰਡਾ ਕਿੰਗ ਪੀਜੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਿੱਕੀ ਫਾਰਮਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਇੰਟੀਰੀਅਰ ਫੈਰੀ। ਹਾਂਜੀ ਫਿਰ ਦੁਬਾਰਾ ਤੋਂ ਹੀ ਤੁਹਾਡਾ ਸਵਾਗਤ ਕਰਦੇ ਹਾਂ ਜੀ। ਆਓ ਫਿਰ ਕੁਝ ਗੱਲਾਂ ਕਰੀਏ, ਫਿਰ ਰੌਣਕਾਂ ਲਾਈਏ, ਫਿਰ ਪਿਆਰ ਦੀ ਗੱਲਾਂ ਕਰੀਏ। ਪਹਿਲੀ ਵਾਰ ਮਿੱਕੀ ਕਹਿੰਦਾ ਭਾਜੀ ਮੈਨੂੰ ਬੋਲ ਲੈਣ ਦਿਆ ਕਰੋ, ਮੈਨੂੰ ਕਹਿੰਦਾ ਤੁਸੀਂ ਬੋਲਣ ਨਹੀਂ ਦਿੰਦੇ। ਮੈਂ ਭਰਾਵਾ ਤੂੰ ਤੇ ਸਾਰਾ ਪੌੜ ਕੇ ਸਾਂਭਿਆ ਹੋਇਆ, ਅਸੀਂ ਤੇ ਗਰੀਬ ਬੋਲਦੇ ਨਹੀਂ ਮਾਤੜ, ਇਹਨੇ ਤੇਰੀ ਗੱਲਾਂ ਸੁਣਦੇ ਰਹਿੰਦੇ ਮੇਰੀਆਂ। ਭਾਈ ਅੱਜ ਤੈਨੂੰ ਮੈਂ ਪੂਰਾ ਮੌਕਾ ਦੇਣਾ, ਤੂੰ ਕੱਢ ਲੈ ਜਿਹੜਾ ਕੱਢਣਾ। ਭਾਜੀ ਮੈਨੂੰ ਵਿੰਡੋਆ ਦੇ ਦੋ, ਮੈਂ ਤੈਨੂੰ ਵਿੰਡੋ ਨਹੀਂ ਪੂਰਾ ਤੈਨੂੰ ਮਾਈਕਰੋਸਾਫਟ ਹੀ ਦੇਣਾ, ਸਾਰਾ ਮਾਈਕਰੋਸਾਫਟ। ਤੇ ਹੁਣ ਤੂੰ ਬੋਲ ਜਿੰਨਾ ਬੋਲ ਸਕਦਾ ਹੈ ਬੋਲ। ਗੱਲ ਏਦਾਂ ਵੀਰੇ ਕਿ ਕਾਫੀ ਟਾਈਮ ਦੀਆਂ ਚੀਜ਼ਾਂ ਦਿਲ ਦੇ ਵਿੱਚ ਰੱਖੀ ਬੈਠਾ, ਜਿਹੜਾ ਬਹੁਤ ਜ਼ਰੂਰੀ ਟੌਪਿਕ ਆ। ਮੈਨੂੰ ਇਹ ਚੀਜ਼ ਜਿਹੜੀ ਹੈ ਨਾ ਆਪਣੀ ਆਬਜ਼ਰਵੇਸ਼ਨ ਤੋਂ ਪਤਾ ਲੱਗੀ, ਪਿਛਲੇ ਸਾਲ ਦੇ ਵਿੱਚ ਮੈਂ ਆਬਜ਼ਰਵ ਕਰੀ ਜਾਣਾ, ਇਹ ਚੀਜ਼ ਆਪਣੇ ਤੇ ਵੀ ਮੈਂ ਹੰਡਾਈ ਹੈ ਜੀ। ਤੇ ਇਹ ਹੈਗੀ ਆ ਐਡਿਕਸ਼ਨ ਆਫ ਸੋਸ਼ਲ ਮੀਡੀਆ। ਇਹ ਜਿਹੜਾ ਸੋਸ਼ਲ ਮੀਡੀਆ ਤੇ ਜਿਹੜਾ ਸੈਲਫੋਨ ਹੈ ਨਾ ਜੀ, ਦੇਖੋ ਇੱਕ ਹੱਦ ਤੱਕ ਇਹਨੂੰ ਯੂਜ਼ ਕਰਨਾ ਠੀਕ ਆ, ਪਰ ਇਹ ਓਵਰ ਹੋ ਰਿਹਾ। ਤੁਸੀਂ ਕਿਤੇ ਪਬਲਿਕ ਟਰਾਂਸਪੋਰਟ ਦੇ ਵਿੱਚ ਉਦਾਂ ਦਾ ਵੀਰੇ ਮੈਨੂੰ ਲੱਗਦਾ ਕਿਤੇ ਸਦੀਆਂ ਹੀ ਹੋ ਗਈਆਂ, ਤੁਸੀਂ ਕਦੇ ਬੱਸ ਲਈ ਨਹੀਂ, ਪਰ ਜੇ ਤੁਸੀਂ ਕਿਤੇ ਲਾਓ ਤੇ ਤੁਸੀਂ ਆਬਜ਼ਰਵ ਕਰੋ ਕਿ ਹਰ ਬੰਦਾ ਫੋਨ ਤੇ ਅੱਜ ਕੱਲ ਜੀ, ਤੇ ਉਹ ਫੋਨ ਦੇ ਉੱਤੇ ਹੋਣ ਦੇ ਨਾਲ ਆਪਣੀ ਜਿਹੜੀ ਹੈਲਥ ਨੂੰ ਉਹਨੂੰ ਵੀ ਕੌਣ ਲਾ ਰਹੇ। ਤੇ ਜਿਹੜਾ ਫੋਨ ਦਾ ਐਡਿਕਸ਼ਨ ਹੈ ਤੇ ਸੋਸ਼ਲ ਮੀਡੀਆ ਦਾ ਐਡਿਕਸ਼ਨ ਹੈ, ਮੈਨੂੰ ਲੱਗਦਾ ਫੋਨ ਦਾ ਐਡਿਕਸ਼ਨ ਹੈ ਕਿ ਸੋਸ਼ਲ ਮੀਡੀਆ ਦਾ ਐਡਿਕਸ਼ਨ ਹੈ? ਦੋਨਾਂ ਦਾ। ਸੋਸ਼ਲ ਮੀਡੀਆ ਹੈਗਾ ਆ ਰੀਜ਼ਨ, ਸੋਸ਼ਲ ਮੀਡੀਆ ਇੱਕ ਮੋਟਿਵ ਹੈ, ਤੇ ਸੋਸ਼ਲ ਮੀਡੀਆ ਚਲਾਉਣ ਲਈ ਅਗਲੇ ਫੋਨ ਤੇ ਜੁੜੇ ਰਹਿੰਦੇ ਆ। ਠੀਕ ਆ। ਤੇ ਅੱਜ ਜਿਹੜੀ ਗੱਲ ਕਰਨੀ ਆ, ਮੈਂ ਦੋ ਚੀਜ਼ਾਂ ਦੱਸਣੀਆਂ ਲੋਕਾਂ ਨੂੰ। ਦੱਸੋ ਵੀਰ ਜੀ, ਦੱਸੋ। ਆਓ। ਇੱਕ ਜਿਹੜਾ ਸੋਸ਼ਲ ਮੀਡੀਆ ਆ, ਇਹਨੂੰ ਜੇ ਆਪਾਂ ਐਜ਼ ਅ ਟੂਲ ਕਿੱਦਾਂ ਯੂਜ਼ ਕਰਨਾ, ਠੀਕ ਆ, ਉਹ ਚੀਜ਼ ਬਾਅਦ ਚ ਦੱਸਾਂਗੇ ਜੀ। ਪਹਿਲਾਂ ਆਪਾਂ ਦੱਸਾਂਗੇ ਕਿ ਸੋਸ਼ਲ ਮੀਡੀਆ ਜਿਹੜਾ ਹੈਗਾ ਆ, ਇਹ ਕੀ ਸਾਨੂੰ ਪ੍ਰੋਬਲਮਸ ਦੇ ਰਿਹਾ ਹੈ। ਅੱਛਾ ਦੱਸੋ। ਪ੍ਰੋਬਲਮ ਨੰਬਰ 1 ਦੱਸੋ। ਪ੍ਰੋਬਲਮ ਨੰਬਰ 1 ਮੈਂ ਤਾਂ ਦੱਸਾਂ ਆਪਣੀ ਸਟੋਰੀ ਤੋਂ ਸ਼ੁਰੂ ਕਰਾਂ। ਹਾਂ ਕਰੋ। ਅੱਜ ਦਾ ਸ਼ੋਅ ਤੁਹਾਡਾ, ਤੇਰੇ ਨਾਲ ਅੱਜ ਦਾ ਸ਼ੋਅ ਮਿਕੀ ਫਾਰਮਰ ਦਾ। ਆਲਰਾਈਟ। ਨਹੀਂ ਗੱਲ ਏਦਾਂ ਕਿ ਦੇਖੋ ਸੋਸ਼ਲ ਮੀਡੀਆ ਜਿਹੜਾ ਨਾ ਵੀਰੇ, ਤੁਹਾਨੂੰ ਜਿੱਦਾਂ ਐਕਸਪਲੇਨ ਕੀਤਾ ਕਿ ਇੱਕ ਘੋਣੇ ਵਾਂਗੂ ਹੀ ਲੱਗਾ ਹੋਇਆ ਸਾਰਿਆਂ ਨੂੰ। ਆਪਾਂ ਨੂੰ ਐਡਿਕਸ਼ਨ ਹੀ ਇੰਨਾ ਹੋ ਗਿਆ ਕਿ ਆਪਾਂ ਇਹਦੇ ਬਿਨਾਂ ਨਹੀਂ ਰਹਿ ਸਕਦੇ। ਹਾਲਾਂਕਿ ਜ਼ਰੂਰੀ ਵੀ ਆ, ਆਪਾਂ ਬਿਜ਼ਨਸ ਉਹਦੇ ਤੇ ਹੈਂਡਲ ਕਰ ਰਹੇ ਆ, ਆਪਾਂ ਆਪਣੇ ਜਿਹੜੇ ਪਰਸਨਲ ਬ੍ਰਾਂਡ ਹੈ ਉਹਦੇ ਤੋਂ ਚਲਾ ਰਹੇ ਆ, ਆਪਾਂ ਲੋਕਾਂ ਨਾਲ ਉਹਦੇ ਤੋਂ ਜੁੜੇ ਹੋਏ ਆ, ਪੁਰਾਣੇ ਯਾਰ ਦੋਸਤ ਉਹਦੇ ਤੋਂ ਲੱਭਦੇ ਪਏ। ਪਰ ਇੱਕ ਹੋਰ ਵੀ ਚੀਜ਼ ਹੈ ਜਿਹੜੀ ਆਪਣੀ ਜ਼ਿੰਦਗੀ ਦਾ ਆਪਣਾ ਕੀਮਤੀ ਟਾਈਮ, ਆਪਣੇ ਜਿਹੜਾ ਸਾਨੂੰ ਆਪਣੇ ਸੱਜਣਾਂ ਨੂੰ ਦੇਣਾ ਚਾਹੀਦਾ, ਆਪਣੀ ਫੈਮਿਲੀ ਨੂੰ ਦੇਣਾ ਚਾਹੀਦਾ, ਆਪਾਂ ਉਹ ਵੀ ਸੋਸ਼ਲ ਮੀਡੀਆ ਨੂੰ ਦੇ ਰਹੇ ਆ। ਤੇ ਇਹ ਜਿਹੜੀ ਪ੍ਰੋਬਲਮ ਆ ਬਹੁਤ ਜ਼ਿਆਦਾ ਵੱਧ ਰਹੀ ਹੈ। ਤੁਸੀਂ ਕਿਤੇ ਦੇਖੋ, ਇਹ ਇਕੱਲੀ ਆਸਟ੍ਰੇਲੀਆ ਜਾਂ ਇੰਡੀਆ ਦੇ ਵਿੱਚ ਨਹੀਂ ਹੈ ਕਿ ਵਰਲਡ ਵਾਈਡ ਇਹ ਪ੍ਰੋਬਲਮ ਆਉਂਦੀ ਪਈ ਹੈ। ਸੋਸ਼ਲ ਮੀਡੀਆ ਦੇ ਹਾਈਲੀ ਯੂਜ਼ ਕਰਕੇ ਲੋਕਾਂ ਦੇ ਜਿਹੜੇ ਰਿਲੇਸ਼ਨ ਆ ਉਹ ਖਰਾਬ ਹੋ ਰਹੇ ਆ। ਜਿਹੜੀ ਨਿਊ ਜਨਰੇਸ਼ਨ ਆ, ਯੰਗਸਟਰਸ ਹੈ, ਜਿਹੜੇ ਟੀਨੇਜਰਸ ਹੈ ਸਪੈਸ਼ਲੀ, ਉਹਨਾਂ ਦੀ ਆਪਣੀ ਜਿਹੜੀ ਗਰੋਥ ਹੈ ਉਹ ਨਹੀਂ ਹੋ ਪਾ ਰਹੀ। ਗਰੋਥ ਹੁਣ ਕਿਹੜੀ ਕਹਿ ਰਹੇ ਆ? ਸੌਫਟ ਸਕਿੱਲਸ ਦੀ। ਉਹਨਾਂ 'ਚ ਕੌਨਫੀਡੈਂਸ ਨਹੀਂ ਆ ਪਾ ਰਿਹਾ, ਕਿਉਂਕਿ ਉਹ ਆਪਣੇ ਫੋਨ ਦੇ ਉੱਤੇ ਜ਼ਿਆਦਾ ਰਹਿਣਾ ਪਸੰਦ ਕਰ ਰਹੇ, ਆਪਣੇ ਗੈਜਟਸ ਦੇ ਉੱਤੇ ਜ਼ਿਆਦਾ ਰਹਿਣਾ ਪਸੰਦ ਕਰ ਰਹੇ, ਸੋਸ਼ਲ ਮੀਡੀਆ ਦੇ ਉੱਤੇ। ਉਹਦੇ ਕਰਕੇ ਐਕਚੁਅਲ ਦੇ ਵਿੱਚ ਉਹਨਾਂ ਨੂੰ ਲੋਕਾਂ ਨਾਲ ਡੀਲ ਕਰਨਾ ਨਹੀਂ ਆ ਰਿਹਾ, ਕੌਨਫੀਡੈਂਸ ਨਹੀਂ ਬਿਲਡ ਅਪ ਹੋ ਰਿਹਾ। ਸੋਸ਼ਲ ਮੀਡੀਆ ਤੇ ਸਾਰਾ ਕੁਝ ਹੋ ਜਾਊਗਾ, ਕਮਿਊਨੀਕੇਸ਼ਨ ਸਕਿੱਲਸ, ਜੀ ਕਾਫੀ ਕੁਝ ਹੋ ਰਿਹਾ। ਦੂਜਾ ਮੈਂਟਲ ਹੈਲਥ, ਜਿਹੜੀ ਮੈਂ ਵੀ ਸਫਰ ਕੀਤੀ ਆ। ਮੈਂ ਤੁਹਾਨੂੰ ਦੱਸਿਆ ਨਾ ਪਿਛਲੇ ਪੋਡਕਾਸਟ ਵਿੱਚ, ਡਾਕਟਰ ਕਹਿੰਦਾ ਤੈਨੂੰ ADHD ਹੈ। ਹਾਲਾਂਕਿ ਜੇ ਮੈਂ ਮੰਨ ਲੈਂਦਾ ਤੇ ਮੈਨੂੰ ਲੱਗਦਾ ਮੈਂ ਕੁਝ ਹੋਰ ਹੋਣਾ ਨਹੀਂ, ਪਰ ਮੈਂ ਮੰਨਿਆ ਨਹੀਂ। ਚਲੋ ਆਪਾਂ ਆਪਣਾ ਉਹਨੂੰ ਇੰਪਰੂਵ ਕੀਤਾ ਹੌਲੀ। ਪਰ ਜਿਹੜਾ ਸੋਸ਼ਲ ਮੀਡੀਆ ਹੈ, ਇਹ ਡਿਸਟਰੈਕਸ਼ਨ ਦਾ ਘਰ ਬਣਿਆ ਹੋਇਆ ਹੁਣ। ਤੇ ਜਿੱਦਾਂ ਤੁਹਾਨੂੰ ਦੱਸਿਆ ਕਿ ਜਿਹੜਾ ਟਾਈਮ ਸਾਨੂੰ ਆਪਣੇ ਕਰੀਅਰ ਬਣਾਉਣ ਦੇ ਵਿੱਚ ਲਾਉਣਾ ਚਾਹੀਦਾ, ਜਿਹੜਾ ਟਾਈਮ ਆਪਣੇ ਸੱਜਣਾਂ ਨੂੰ ਦੇਣਾ ਚਾਹੀਦਾ, ਉਹ ਅਸੀਂ ਸੋਸ਼ਲ ਮੀਡੀਆ ਨੂੰ ਦੇ ਰਹੇ ਹਾਂ। ਪਰ ਆਪਾਂ ਕਰ ਉਹਦੇ ਤੇ ਪ੍ਰੋਡਕਟਿਵ ਕੁਛ ਵੀ ਨਹੀਂ ਰਹੇ। ਜਾਂ ਤਾਂ ਕੋਈ ਹੋਵੇ ਨਾ ਕਿ ਮੈਂ ਕਹਿੰਦਾ ਵੀ ਬੰਦਾ ਕਵੇ ਵੀ ਹਾਂ ਵੀਰੇ ਮੈਂ ਸੋਸ਼ਲ ਮੀਡੀਆ ਯੂਜ਼ ਕਰਦਾ, ਮੈਂ ਪੈਸਾ ਕਮਾਉਣਾ, ਫਿਰ ਉਹ ਗੱਲ ਜਾਇਜ਼ ਲੱਗਦੀ ਹੈ। ਪਰ ਜਦੋਂ ਕਿਸੇ ਨੂੰ ਤੁਸੀਂ ਪੁੱਛੋ ਵੀਰੇ ਤੂੰ ਸੋਸ਼ਲ ਮੀਡੀਆ ਵਰਤਣਾ, ਕਹਿੰਦਾ ਹਾਂ ਵਰਤਣਾ। ਕੀ ਕਰਦਾ ਵੀਰੇ? ਕੁਛ ਨਹੀਂ, ਬਸ ਲੋਕਾਂ ਦੀਆਂ ਰੀਲਾਂ ਦੇਖਦਾ ਬ్రో, ਮੈਂ ਡਰਾਮਾ ਦੇਖਦਾ ਬ్రో, ਕੁਛ ਨਹੀਂ ਬਸ ਸਕਰੋਲ ਕਰੀ ਜਾਂਦਾ ਬ్రో। ਅੱਛਾ ਵੀਰੇ ਤੂੰ ਸਿੱਖਦਾ ਕੀ ਆ? ਫਿਰ ਕਹੋਗੇ ਜਿਹੜੇ 2-3 ਇਨਫਲੂਐਂਸਰ ਅੱਜ ਕੱਲ ਬਹੁਤ ਚੱਲਦੇ ਪਏ ਆ, ਤੇ ਉਹ ਕਹਿਣਗੇ ਵੀ ਅਸੀਂ ਉਹਨਾਂ ਨੂੰ ਦੇਖਦੇ ਆ, ਉਹਨਾਂ ਤੋਂ ਕੀ ਸਿੱਖਦੇ ਆ। ਸਿੱਖ ਲੈਣਗੇ ਪਰ ਉਹਨੂੰ ਇੰਪਲੀਮੈਂਟ ਨਹੀਂ ਕਰਦੇ। ਕਿਉਂ? ਫਿਰ ਬਾਅਦ ਸੋਸ਼ਲ ਮੀਡੀਆ ਤੇ ਜਾਣਾ।
ਹੁਣ ਦੂਜੀ ਚੀਜ਼ ਇਹ ਵੀ ਆ ਗਈ ਆ ਕਿ ਰਿਐਲਿਟੀ ਤੁਸੀਂ ਦੇਖੋ ਕਿੰਨੀਆਂ ਪਾਰਟੀਆਂ ਤੇ ਜਾਂਦੇ ਆ, ਆਪਾਂ ਕੀ ਕਰਦੇ ਆ, ਹਰ ਬੰਦਾ ਸੋਸ਼ਲ ਮੀਡੀਆ ਤੇ ਉਹਨੂੰ ਪਾਉਣਾ ਜ਼ਿਆਦਾ ਪਸੰਦ ਕਰਦਾ। ਹੁਣ ਕਿਸੇ ਰੈਸਟੋਰੈਂਟ ਦੇ ਵਿੱਚ ਦੇਖੋ, ਮੈਂ ਤੁਹਾਨੂੰ ਕਹਿੰਦਾ ਪ੍ਰੋਬਲਮ ਇੱਕ ਨਹੀਂ ਹੈ ਕਿ ਪ੍ਰੋਬਲਮਸ ਬਹੁਤ ਜ਼ਿਆਦਾ ਇਹਨਾਂ ਕ੍ਰੀਏਟ ਹੋ ਰਹੀਆਂ। ਜੇ ਆਪਾਂ ਇਹਨੂੰ ਡੀਪਲੀ ਸੋਚੀਏ ਨਾ, ਸੋਸ਼ਲ ਮੀਡੀਆ ਕਰਕੇ ਹੀ ਕਿ ਤੁਸੀਂ ਐਗਜ਼ਿਸਟੈਂਸ ਦੇ ਵਿੱਚ ਰਹਿਣ ਦੀ ਬਜਾਏ ਤੁਸੀਂ ਸੋਸ਼ਲ ਮੀਡੀਆ ਦੇ ਲੋਕਾਂ ਨੂੰ ਦਿਖਾਉਂਦੇ ਪਏ ਕਿ ਸਾਡੀ ਲਾਈਫ ਬੜੀ ਪਰਫੈਕਟ ਹੈ, ਆਪਾਂ ਬਹੁਤ ਖੁਸ਼ ਹਾਂ। ਪਰ ਇਨ ਐਕਚੁਅਲ ਜੇ ਬੰਦੇ ਨੂੰ ਫਰੋਲ ਕੇ ਦੇਖਿਆ ਜਾਵੇ ਤਾਂ ਬੰਦੇ ਕੋਲ ਕੁਝ ਵੀ ਨਹੀਂ ਹੁੰਦਾ। ਗਰਾਊਂਡ ਲੈਵਲ ਤੇ ਬੰਦੇ ਦੇਖਿਆ ਜਾਵੇ ਨਾ, ਕੁਝ ਵੀ ਨਹੀਂ ਹੈਗਾ। ਹੁਣ ਪ੍ਰੋਬਲਮਸ ਜਿਹੜੀਆਂ ਸੋਸ਼ਲ ਮੀਡੀਆ ਤੇ ਕਰਦਾ ਪਿਆ ਕ੍ਰੀਏਟ, ਮੈਂ ਤੁਹਾਨੂੰ ਥੋੜੀਆਂ ਬਹੁਤੀਆਂ ਦੱਸਤੀਆਂ। ਮੈਂ ਚਾਹੁੰਦਾ ਪੀਜੇ ਵੀਰੇ ਤੁਸੀਂ ਥੋੜਾ ਜਿਹਾ ਚਾਨਣਾ ਪਾਓਗੇ, ਤੁਹਾਨੂੰ ਕੀ ਲੱਗਦਾ ਸੋਸ਼ਲ ਮੀਡੀਆ ਨਾ ਤੁਸੀਂ ਦੱਸੋ ਮਾੜਾ ਜਿਹਾ ਕਿ ਸੋਸ਼ਲ ਮੀਡੀਆ ਬਾਰੇ ਤੁਹਾਡਾ ਕੀ ਪਰਸਪੈਕਟਿਵ ਹੈ, ਇਹਦੇ ਚੰਗੇ ਪੱਖ ਵੀ ਦੱਸੋ ਤੇ ਮਾੜੇ ਪੱਖ ਵੀ ਦੱਸੋ। ਆਈ ਥਿੰਕ ਮੇਰੇ ਲਈ ਤਾਂ ਸੋਸ਼ਲ ਮੀਡੀਆ ਇਜ਼ ਅ ਗੁੱਡ ਥਿੰਗ, ਯੂ ਨੋ। ਮੇਰੇ ਲਈ ਸੋਸ਼ਲ ਮੀਡੀਆ ਨੇ ਮੈਨੂੰ ਬਣਾਇਆ, ਮੈਂ ਸੋਸ਼ਲ ਮੀਡੀਆ ਕਰਕੇ ਮੈਂ ਬਣਿਆ। I can't really say anything bad about it. Because if there was no social media, there would not be this podcast. And if there would not be this podcast, there would not be Inspector ਦਾ ਮੁੰਡਾ। ਇੱਕ ਇੰਸਪੈਕਟਰ ਦੇ ਮੁੰਡੇ ਨੂੰ ਹੁਣ ਹਕੀਕਤ 'ਚ ਬਦਲਣ ਵਾਲਾ ਸੋਸ਼ਲ ਮੀਡੀਆ ਹੀ ਹੈ, ਰਾਈਟ। ਉਹ ਜੇ ਮੈਂ ਜਦੋਂ ਮੈਂ ਰਹਿੰਦਾ ਸੀ, ਜਿੱਥੇ ਰਹਿੰਦਾ ਸੀਗਾ, ਤੇ ਉੱਥੇ ਲੋਕਾਂ ਦਾ ਸਿਰਫ ਇਹ ਮੰਨਣਾ ਸੀ ਕਿ ਯਾਰ ਲੋਕ ਨੋਰਮਲ ਪੀਪਲ ਕਹਿੰਦੇ ਸੀ ਕਿ ਇੰਸਪੈਕਟਰ ਦਾ ਮੁੰਡਾ ਹੈ। ਅੱਜ ਪਤਾ ਨਹੀਂ ਬਹੁਤ ਜਾਣਿਆਂ ਨੂੰ ਪਤਾ ਹੈ ਕਿ ਇਹ ਇੰਸਪੈਕਟਰ ਦਾ ਮੁੰਡਾ ਹੈ, ਰਾਈਟ। ਉਹ ਇੱਕ ਮੇਰੀ ਆਵਾਜ਼ ਨੂੰ ਇੱਕ ਪਲੇਟਫਾਰਮ ਮਿਲਿਆ ਸੋਸ਼ਲ ਮੀਡੀਆ ਕਰਕੇ। ਸੋ ਮੈਂ ਤਾਂ ਸੋਸ਼ਲ ਮੀਡੀਆ ਨੂੰ ਮਾੜਾ ਨਹੀਂ ਕਹਿ ਸਕਦਾ। ਆਫ ਕੋਰਸ ਜੇ ਕਿਸੇ ਵੀ ਚੀਜ਼ ਨੂੰ ਜ਼ਿਆਦਾ ਯੂਜ਼ ਕਰੀਏ, ਜ਼ਿਆਦਾ ਖਾਈਏ, ਜ਼ਿਆਦਾ ਵਰਤੀਏ ਤਾਂ ਇਹ ਸਾਈਡ ਇਫੈਕਟਸ ਤਾਂ ਹੈਗੇ ਆ। we can't really say ਕਿ ਕਿਸੇ ਚੀਜ਼ ਦੇ ਸਾਈਡ ਇਫੈਕਟ ਨਹੀਂ ਹੁੰਦੇ। ਕਿਸੇ ਵੀ ਚੀਜ਼ ਨੂੰ ਉਹ ਸਿਰਪ ਹੁੰਦੀ ਹੈ ਖੰਘ ਵਾਲੀ, ਤੇ ਉਹਨੂੰ ਜ਼ਿਆਦਾ ਕਰੀਏ ਤੇ ਉਹ ਨਸ਼ਾ ਹੁੰਦੀ ਹੈ। ਕੀ ਨਾਂ ਹੈ ਉਹਦਾ ਸਿਰਪ ਦਾ, ਜਿਹੜੀ ਇੰਡੀਆ 'ਚ ਵਿਕਦੀ ਹੈ ਬਹੁਤ, ਤੇ ਉਹ ਖੰਘ ਦੀ ਦਵਾਈ ਹੈ। ਤੇ ਹੋਏਗੀ ਤੇ ਖੰਘ ਦੀ ਦਵਾਈ ਹੈ ਨਾ, 2 ਬੋਤਲਾਂ ਦੀ ਪੀ ਲਓ ਤੇ ਉਹ ਨਸ਼ਾ ਹੈ, ਬਹੁਤ ਤਗੜਾ ਹਾਈ ਨਸ਼ਾ ਹੈ ਉਹ। ਇਹਦੇ ਉਦਾਂ ਹੀ ਸੋਸ਼ਲ ਮੀਡੀਆ ਹੈ। ਸੋਸ਼ਲ ਮੀਡੀਆ ਦੇ ਵਿੱਚ ਚੀਜ਼ ਕੋਈ ਦਿਖਾਈ ਜਾਂਦੀ ਆ, ਕੁਝ ਹੁੰਦੀ ਕੁਝ ਹੋ ਰਿਹਾ, ਪਰ ਇੱਕ ਪਲੇਟਫਾਰਮ ਨੂੰ ਸਹੀ ਤਰੀਕੇ ਨਾਲ ਵਰਤਿਆ ਜਾਵੇ ਤਾਂ ਅੱਜ ਦੇ ਟਾਈਮ ਦੇ ਵਿੱਚ ਬੜੇ ਲੋਕਾਂ ਦੀ ਆਵਾਜ਼ ਬਹੁਤ ਦੂਰ ਤੱਕ ਪਹੁੰਚ ਰਹੀ ਹੈ। ਲੋਕਾਂ ਨੂੰ ਬੜੀ ਹੈਲਪ ਕਰਦੀ ਹੈ, ਡਿਪਰੈਸ਼ਨ 'ਚ ਹੈਲਪ ਕਰਦੀ ਹੈ। ਤੁਸੀਂ ਕਹਿ ਰਹੇ ਹੋ ਕਿ ਮੈਂ ਡਿਪਰੈਸਡ ਇਹਦੇ ਕਰਕੇ ਹੋਇਆ, ਕਈ ਲੋਕਾਂ ਨੂੰ ਹੈਲਪ ਹੀ ਕਰ ਰਹੇ ਕਿ ਆਊਟ ਆਫ ਡਿਪਰੈਸ਼ਨ ਲੈ ਕੇ ਜਾਣ ਵਾਸਤੇ। ਬਿਲਕੁਲ ਰਾਈਟ। ਇਹ ਆਪਣੀ ਥਿੰਕਿੰਗ ਇਹ ਹੋ ਗਈ ਹੈ ਕਿ ਅਸੀਂ ਹੁਣ ਹਰੇਕ ਚੀਜ਼ ਨੂੰ ਬਲੇਮ ਕਰਨ ਲੱਗ ਗਏ ਹਾਂ, ਰਾਈਟ। ਤੈਨੂੰ ਕੀ ਲੱਗਦਾ ਜੇ ਸੋਸ਼ਲ ਮੀਡੀਆ ਨਾ ਹੁੰਦਾ, we would not be doing anything else, would not be using anything else? If there was no social media, do you think we would not, human race would not have made something else to misuse? ਤੈਨੂੰ ਲੱਗਦਾ? ਨਹੀਂ, ਡੈਫੀਨਿਟਲੀ ਕੁਝ ਨਾ ਕੁਝ ਹੋਣਾ ਹੀ ਸੀ। ਐਗਜ਼ੈਕਟਲੀ, ਕੁਝ ਹੋਰ ਹੁੰਦਾ, ਅਸੀਂ ਉਹਨੂੰ ਵੀ ਮਿਸਯੂਜ਼ ਕਰਦੇ। ਇਹ ਨਹੀਂ ਗੱਲ ਹੁੰਦੀ ਕਿ ਇੱਕ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਇਦਾਂ ਦਾ ਇਹ ਰੁਝਾਨ ਹੀ ਚੱਲ ਪਿਆ ਆ ਕਿ ਲੋਕੀ ਕਹਿੰਦੇ ਸੋਸ਼ਲ ਮੀਡੀਆ ਇਜ਼ ਬੈਡ। ਸੋਸ਼ਲ ਮੀਡੀਆ ਦੇ ਆਪਾਂ ਵਰਤਦੇ ਸਾਰੇ ਆ। ਅੱਜ ਕੱਲ੍ਹ ਟੀਵੀ ਫੇਲ ਹੋ ਗਿਆ ਸੋਸ਼ਲ ਮੀਡੀਆ ਅੱਗੇ। ਹੁਣ ਪਹਿਲਾਂ ਟੀਵੀ ਚੱਲਦਾ ਹੁੰਦਾ ਸੀਗਾ, ਸੋਸ਼ਲ ਮੀਡੀਆ ਤੋਂ ਪਹਿਲਾਂ ਪਤਾ ਕਿੰਨੇ ਲੋਕੀ ਵੇਖਦੇ ਹੁੰਦੇ ਸੀਗੇ। ਬਿਲਕੁਲ ਆਹ ਸੀਰੀਅਲ ਦੇ ਸਾਰਾ ਦਿਨ ਚੱਲਦੇ ਸੀਗੇ। ਹੁਣ ਜੇ ਟਿਕਟੌਕ ਆਈ ਹੈ ਜਾਂ ਇੰਸਟਾਗ੍ਰਾਮ ਆਇਆ, ਟਵਿੱਟਰ ਆਇਆ ਜਾਂ ਇਹ ਚੀਜ਼ਾਂ ਆਈਆਂ, ਕੱਲ ਨੂੰ ਕੁਝ ਹੋਰ ਆਉਣਗੀਆਂ। ਹੁਣ AI ਆ ਰਹੀ ਹੈ, ਜਿਹੜੀ ਆਰਟੀਫੀਸ਼ੀਅਲ ਇੰਟੈਲੀਜੈਂਸ, ਰਾਈਟ। ਹੁਣ ਉਹਦੇ ਵਿੱਚ ਰੋਬੋਟਸ ਆ ਰਹੇ, ਉਹਦੇ ਵਿੱਚ ਬੜਾ ਕੁਝ ਆ ਰਿਹਾ ਹੈ। ਆਪਾਂ ਚੈਟ GPT ਦੀ ਗੱਲ ਕਰਦੇ ਸੀਗੇ, ਉਹ ਹੁਣ ਇਹੋ ਜਿਹੀ ਚੀਜ਼ਾਂ ਹੋਰ ਆ ਰਹੀਆਂ ਜਿਹੜੀਆਂ ਕਿ ਸੋਸ਼ਲ ਮੀਡੀਆ ਨੂੰ ਸਰਪਾਸ ਕਰਨਗੀਆਂ। ਬਿਲਕੁਲ ਕਰਨੀਆਂ, ਪਰ ਗੱਲ ਤੇ ਵਿਚਲੀ ਹੁਣ ਦੇਖੋ, ਤੁਸੀਂ ਚੰਗਾ ਪੱਖ ਦੱਸਿਆ ਇਹਦਾ, ਮੈਂ ਤੁਹਾਨੂੰ ਇਹਦਾ ਨੈਗੇਟਿਵ ਪੱਖ ਦੱਸਿਆ। ਬਟ ਇਟ ਆਲ ਡਿਪੈਂਡਸ ਕਿ ਆਪਾਂ ਇਹਨੂੰ ਯੂਜ਼ ਕਿੱਦਾਂ ਕਰਦੇ ਹਾਂ, ਕਿ ਅਬਿਊਜ਼ ਨਾ ਕਰੀਏ ਯਾਰ। ਇਹਨੂੰ ਓਵਰ ਯੂਜ਼ ਕਰਨਾ, ਉੱਥੇ ਫਿਰ ਪ੍ਰੋਬਲਮ ਕ੍ਰੀਏਟ ਹੁੰਦੀ ਹੈ। ਹਾਊ ਕੈਨ ਵਨ ਹੈਲਪ to not make it do not make it abuse, right, from use the abuse ਦੇ ਵਿੱਚ ਸਿਰਫ thin line ਆ, ਬਹੁਤ ਜ਼ਿਆਦਾ, ਹਾਂ, ਪਤਲੀ ਲਾਈਨ ਆ use the abuse ਦੇ ਵਿੱਚ। ਜੀ ਜੇ right use ਕਰੋ
ਤਾਂ ਬੜੀ ਚੰਗੀ ਚੀਜ਼ ਹੈ ਸੋਸ਼ਲ ਮੀਡੀਆ। ਬਿਲਕੁਲ ਹੈਗੀ। ਮੈਂ ਅੱਜ ਮੈਂ ਜੇ ਤੁਹਾਡੇ ਸਾਹਮਣੇ ਬੈਠਾ, ਤੁਸੀਂ ਮੈਨੂੰ ਵੇਖ ਰਹੇ ਹੋ, ਸੋਸ਼ਲ ਮੀਡੀਆ ਕਰਕੇ ਹੀ ਹੈ, ਇੰਟਰਨੈਟ ਕਰਕੇ ਹੀ ਹੈ। ਅੱਜ ਘਰ ਕੋਈ ਚੀਜ਼ ਜਾ ਰਹੀ ਹੈ ਉਹ ਸੋਸ਼ਲ ਮੀਡੀਆ ਕਰਕੇ ਹੀ ਹੈ। ਮੇਰੇ ਨਾਲ ਇੰਨੀਆਂ ਕੁੜੀਆਂ ਮੁੰਡੇ ਜੁੜੇ ਹੋਏ ਆ, ਭੈਣਾਂ, ਕੋਈ ਜਨਾਨੀਆਂ, ਕੋਈ ਬਹੁਤ ਜਣੇ ਜੁੜੇ ਹੋਏ ਆ, ਜਿਹੜੇ ਆਪਣੇ ਦੁੱਖ ਦਰਦ ਦੱਸਦੇ ਹੋ। ਕਿਉਂ ਦੱਸਦੇ ਹੋ? ਸੋਸ਼ਲ ਮੀਡੀਆ ਕਰਕੇ ਹੀ ਤਾਂ ਮੇਰੇ ਤੱਕ ਪਹੁੰਚ ਚੁੱਕੇ ਹੋ। ਰਾਈਟ, ਯੈਸ, ਆਫ ਕੋਰਸ, ਦੈਟ ਲਾਈਕ ਆਈ ਸੈਡ, ਬੜੀ ਥਿਨ ਲਾਈਨ ਅਬਿਊਜ਼ ਕਰਨਾ, ਸਾਰਾ ਦਿਨ ਬੈਠੇ ਰਹੋ, ਐਡਿਕਸ਼ਨ ਹੋ ਜਾਂਦੀ ਹੈ। ਕੁਝ ਹੋਰ ਤੁਸੀਂ ਕਰਦੇ ਨਹੀਂ ਹੈਗੇ, ਸਾਰਾ ਦਿਨ ਕਾਊਚ ਤੇ ਬਹਿ ਕੇ ਤੁਸੀਂ ਯੂਜ਼ ਕਰ ਸਕਦੇ ਹੋ, ਟਿਕਟੌਕ ਫਲਿਕ ਕਰ ਸਕਦੇ ਹੋ ਜੀ। I am not saying ਕਿ ਤੁਸੀਂ ਸਾਈਡ ਇਫੈਕਟ ਨਹੀਂ ਹੈਗੇ, ਪਰ ਸਾਈਡ ਇਫੈਕਟ ਕਿਹਦੇ ਨਹੀਂ ਹੈਗੇ ਵੀਰੇ? ਸਾਈਡ ਇਫੈਕਟ ਉਹੀ ਕਹਿੰਦਾ ਨਾ ਵੀ ਹੈਗੇ ਸਾਰਿਆਂ ਦੇ। ਜਿੱਦਾਂ ਮੈਂ ਕਿਹਾ ਕਿ ਆਪਾਂ ਹੁਣ ਐਕਸਪਲੇਨ ਕਰਨਾ ਇਹਦੇ ਚੰਗੇ ਪੱਖ ਕਿਹੜੇ ਆ ਤੇ ਬੁਰੇ ਪੱਖ ਕਿਹੜੇ ਆ। ਨੋ ਐਕਸਪਲੇਨ, देयर शुड नॉट बी एनी एक्सप्लेनेशन ऑफ एनीथिंग। ਨਹੀਂ, ਹਰ ਕਿਸੇ ਨੂੰ ਇੰਨਾ ਕਿਤਾ ਪਤਾ ਹੀ ਹੁੰਦਾ। ਮੈਨੂੰ ਆਹ ਐਕਸਪਲੇਨੇਸ਼ਨ ਕਿਸੇ ਦੀ ਨਹੀਂ ਚਾਹੀਦੀ। ਹਰ ਕਿਸੇ ਨੂੰ ਪਤਾ ਹੁੰਦਾ ਕਿ ਇਹਦਾ ਕੀ ਚੰਗਾ ਚੀਜ਼ ਹੈ, ਕੀ ਮਾੜੀ ਚੀਜ਼ ਹੈ। If you were in depression, as you said, because of social media, why were you in depression because of social media? I didn't say I was in depression. I say I was distracted. Or you were distracted, or you were not depressed? I was not. Okay, you got distracted and then you stopped using social media for 4 months, right? And what happened because of that? I improved. And what did you do? I started being more mindful and started to live in more physical life. In physical life. And what did you do after 4 months? I came back on social media for work. No. Yep. As I say, ਉਹ ਮੇਰਾ ਇੱਕ ਐਡਿਕਸ਼ਨ ਬਣ ਗਿਆ ਸੀ ਕਿ because I was overusing it. ਹੁਣ ਇੱਕ ਤਾਂ ਹੋ ਗਿਆ ਕਿਉਂਕਿ ਮੈਂ ਨਾ ਸੋਸ਼ਲ ਮੀਡੀਆ ਤੇ ਉਦੋਂ ਫੋਟੋਗ੍ਰਾਫੀ ਕਰਦਾ ਹੁੰਦਾ ਤੇ ਮੈਂ ਪ੍ਰਿੰਟਸ ਵੇਚਦਾ ਹੁੰਦਾ ਸੀ, ਬਟ ਉਹਨੂੰ ਚਲਾਉਂਦੇ ਉਹਨੂੰ ਵੇਚਦੇ ਮੈਨੂੰ ਐ ਹੋ ਗਿਆ ਕਿ ਸੋਸ਼ਲ ਮੀਡੀਆ ਤੇ ਮੇਰੀ ਜ਼ਿੰਦਗੀ ਹੈ ਸਾਰੀ। ਘਰ ਆਉਣਾ, ਸੋਸ਼ਲ ਮੀਡੀਆ ਦੇਖੋ ਕਿੰਨੇ ਲੋਕਾਂ ਨੇ ਬਾਈ ਕੀਤਾ, ਕਿੰਨੇ ਲੋਕਾਂ ਨੇ ਮੈਸੇਜ ਕੀਤਾ, ਕਿੰਨੇ ਲੋਕਾਂ ਨੇ ਕੀ ਕੀਤਾ। ਫਿਰ ਇੱਕ ਆਪਣੇ ਆਪ ਦੇ ਵਿੱਚ ਪ੍ਰੈਸ਼ਰ ਹੋ ਜਾਂਦਾ ਕਿ ਹਾਂ ਵੀ ਫੋਟੋ ਇੱਕ ਪਹਿਲਾਂ ਪਾਈ ਸੀ, ਹੁਣ ਮੈਂ ਹੋਰ ਫੋਟੋਆਂ ਕ੍ਰੀਏਟ ਕਰਨੀਆਂ, ਫੇਰ ਪਾਉਣੀਆਂ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਦਿਖਾਉਣ ਲਈ, ਤਾਂ ਕਿ ਮੈਂ ਆਪਣਾ ਕੰਮ ਕਰਾਂ। ਹੁਣ ਉਹਦਾ ਚੰਗਾ ਪੱਖ ਇਹ ਵੀ ਆ ਕਿ ਉਹ ਮੇਰੀ ਕ੍ਰੀਏਟੀਵਿਟੀ ਬੂਸਟ ਕਰਦੀ ਸੀ ਜਾਂ ਮੈਨੂੰ ਇੱਕ ਇਨਕਮ ਸੋਰਸ ਬਣਿਆ ਹੋਇਆ ਸੀ। ਪਰ you can't compare you can't say it like this because you didn't know how to use social media. Your incapability of using social media made you distracted from your life, right? Exactly. But at the same time, because it has now, the first thing you have said that how this is how negative effect you want to talk about it and stuff like that. The first thing that came into your mind is about the negative effects, right? Yeah. The first thing came to my mind about the positive things. Yeah. Not the negative things. Right. But what the problem is, ਸਾਡੀ ਹੁਣ problem ਇਹ ਹੋ ਗਈ ਹੈ ਕਿ we have, like I always say, we have become so fragile. We need excuses and we want to blame something for someone. So all our bad things, right? No, definitely. The way I look, I'm only looking because I had some days off and I had nothing to do. That's why I look. I have to blame myself for doing what I did. ਗੱਲ ਉਹ ਨਹੀਂ ਹੈਗੀ, ਗੱਲ ਇਹ ਆ, ਹੁਣ ਮੇਰੀ ਗੱਲ ਸੁਣ, ਨੈਗੇਟਿਵ ਪੋਜ਼ਿਟਿਵ ਨਹੀਂ ਆ ਗੱਲ। ਉੱਥੇ ਆ ਕੇ ਰੁਕਦੀ ਹੈ ਜਦ ਤੁਸੀਂ ਆਪਣੀ ਲਾਈਫ ਲੋਕਾਂ ਨਾਲ ਕੰਪੇਅਰ ਕਰਨੀ ਸ਼ੁਰੂ ਕਰ ਦਿੰਦੇ ਹੋ। ਜਦ ਤੁਸੀਂ ਕੁਝ ਦੇਖ ਰਹੇ ਹੋ ਸੋਸ਼ਲ ਮੀਡੀਆ ਤੇ ਸਕਰੋਲਿੰਗ ਕਰਕੇ, when this thought come to your mind, like you were talking about last podcast as well, ਕਿ ਤੁਸੀਂ ਕੀ ਦਿਖਾ ਰਹੇ ਹੋ, right? We talking about that, ਕਿਸੇ ਨੂੰ ਕੀ ਦੱਸ ਰਹੇ ਹੋ ਆਪਣੇ ਬਾਰੇ, ਹੈ ਨਾ? ਤੇ ਉਹ ਵੀ ਇੱਕ ਟਾਈਪ ਦਾ ਤੁਸੀਂ ਨੈਗੇਟਿਵ ਇਫੈਕਟ ਆਪਣੇ ਤੇ ਲੈ ਰਹੇ ਹੋ। ਤੁਸੀਂ ਸਭ ਤੋਂ ਪਹਿਲਾਂ ਤਾਂ you have to be very mindful। ਸਭ ਤੋਂ ਪਹਿਲਾਂ ਆਪਾਂ ਇਹ ਸੋਚੋ ਵੀ ਸੋਸ਼ਲ ਮੀਡੀਆ ਸ਼ੁਰੂਆਤ ਕਿਉਂ ਹੋਈ? Why did they start social media? Just to families and friends to connect. Yep. So like especially overseas, like we live different countries, so we can connect with the family and show them what we've been doing. ਉਦੋਂ ਬਾਅਦ ਸੋਸ਼ਲ ਮੀਡੀਆ ਤੇ ਕੀ ਸ਼ੁਰੂ ਹੋ ਗਿਆ? ਇਨਫਲੂਐਂਸਿੰਗ। ਇਨਫਲੂਐਂਸਰ ਸ਼ੁਰੂ ਹੋ ਗਏ। 100%। ਠੀਕ ਹੈ, ਉਹਦਾ ਵੀ ਲੋਕਾਂ ਨੇ ਲੈਣਾ ਸ਼ੁਰੂ ਕਰਤਾ। ਠੀਕ ਹੈ, ਬਟ ਐਜ਼ ਅ ਬਿਜ਼ਨਸ ਵਿਚ ਇਜ਼ ਟਰੂ, ਵਿਚ ਇਜ਼ ਗੁੱਡ। ਉਦੋਂ ਬਾਅਦ ਲੋਕਾਂ ਨੇ ਆਪਣੇ ਆਪ ਨੂੰ ਜੱਜ ਕਰਨਾ ਸ਼ੁਰੂ ਕਰਤਾ ਵੀ ਇਹ ਬੰਦੇ ਕੋਲ ਆ ਕੁਛ, ਮੇਰੇ ਕੋਲ ਕਿਉਂ ਨਹੀਂ ਆ। ਉੱਥੇ ਹੀ ਗੱਲ ਹੋ ਰਹੀ ਹੈ ਗਲਤ, ਕੰਪੈਰੀਜ਼ਨ ਹੋ ਗਿਆ। ਉੱਥੇ ਆਪਾਂ ਜਾਣ ਲੱਗ ਗਏ ਵੀ ਮਤਲਬ ਆਪਣੇ ਆਪ ਨੂੰ ਤੁਸੀਂ ਕੰਪੇਅਰ, ਉਹ ਬੰਦੇ ਕੀ ਲਾਈਫ ਆਪਾਂ ਹੁਣ ਕਿੰਨੇ ਲੋਕ। Would you say that comparison is bad or a good thing? ਦੇਖੋ, ਜੇ ਮੈਂ ਕਿਸੇ ਨੂੰ ਸੋਸ਼ਲ ਮੀਡੀਆ ਦੇਖ ਰਿਹਾ ਨਾ, ਮੈਂ ਆਪਣੇ ਸਕਸੈਸਫੁਲ ਬੰਦੇ ਨੂੰ ਦੇਖ ਰਿਹਾ ਜੀ, ਕਿਉਂਕਿ ਉਹ ਬੰਦਾ ਜੇ ਕਰ ਸਕਦਾ ਤਾਂ ਮੈਂ ਵੀ ਕਰ ਸਕਦਾ। ਠੀਕ ਆ,
ਬਟ ਜੇ ਮੈਂ ਉਹੀ ਬੰਦੇ ਦਾ ਕਹਾਂ ਹਾਂ ਉਹ ਯਾਰ ਉਹਦੀ ਲਾਈਫ ਬੜੀ ਵਧੀਆ ਤੇ ਮੇਰੇ ਕੋਲ ਕੁਛ ਹੈ ਨਹੀਂ, ਪਰ ਮੇਰੇ ਕੋਲ ਸਭ ਕੁਛ ਹੈ, ਪਰ ਉੱਥੇ ਮੈਂ ਨੈਗੇਟਿਵ ਸੋਚ ਰਿਹਾ। ਪਰ ਜੇ ਹੁਣ ਆਹੀ ਹੁਣ ਆਪਣੇ ਆਪਾਂ ਗੱਲ ਕਰਦੇ ਸੀਗੇ, ਮੈਂ ਗੱਲ ਪਹਿਲਾਂ ਥੋੜਾ ਆਫ ਦਾ ਕੈਮਰਾ ਗੱਲ ਬਾਜੀ ਜੰਡ ਦੀ ਗੱਲ ਕਰਦੇ ਸੀ, ਕਬੱਡੀ ਪਲੇਅਰ, ਠੀਕ ਆ। ਉਹ ਬੰਦੇ ਨੂੰ ਤੁਸੀਂ ਦੇਖੋਗੇ ਉਹਦੇ ਕੋਲ ਪੁਰਾਣੀ ਐਕਸਰਸਾਈਜ਼ਾਂ ਨੇ, ਉਹ ਤੁਸੀਂ ਜਿਮ 'ਚ ਨਹੀਂ ਕਰ ਸਕਦੇ, ਉਹ ਤੁਹਾਨੂੰ ਸਟਰੈਂਥ ਦਊਗੀ। ਆਹੋ ਉਹ ਚੀਜ਼ ਹੁਣ ਮੈਂ ਥੋੜੀ ਹੁਣ ਬਾਜੀ ਨਾਲ ਕੰਪੇਅਰ ਕਰ ਲੂੰਗਾ। ਉਹ ਬੰਦਾ ਹੀ ਇਜ਼ ਅ ਸੁਪੀਰੀਅਰ ਹੈ ਨਾ, ਹੀ ਇਜ਼ 50, ਪਰ ਉਹ ਜਿਹੜੇ ਲੋਕਾਂ ਇਨਫਲੂਐਂਸ ਕਰ ਰਿਹਾ, ਤੂੰ ਹੁਣ YouTube ਕਰ ਰਿਹਾ ਕਿਉਂਕਿ ਹੋਰ ਤਾਂ ਕੋਈ ਚਾਰਾ ਹੈ ਨਹੀਂ, ਹੈ ਨਾ, ਉਹ ਹੋਗਾ ਪੋਜ਼ਿਟਿਵ ਵੇ। ਹੁਣ ਜੇ ਮੈਂ ਕਹਾਂ ਵੀ ਯਾਰ ਵੀ ਉਹਦੇ ਨਾਲ ਮੇਰੇ ਨਾਲ ਦੇ ਮੁੰਡੇ ਸਟੂਡੈਂਟ ਨੇ ਇਹ ਤਾਂ ਬੜੇ ਯਾਰ ਤਗੜੇ ਨੇ, ਮੈਂ ਤਗੜਾ ਨਹੀਂ ਹੈਗਾ, ਮੈਂ ਤਾਂ ਆਪਣੇ ਕੰਪੇਅਰ ਮੈਂ ਕੀ ਪਤਾ ਜ਼ਿਆਦਾ ਤਗੜਾ ਹੋਵਾਂ ਜੀ। ਕੰਪੈਰੀਜ਼ਨ ਜਿਹੜੀ ਮੇਰੇ ਖਿਆਲ ਨਾਲ ਸੋਸ਼ਲ ਮੀਡੀਆ ਸਭ ਤੋਂ ਮਾੜੀ ਜਿਹੜੀ ਇੱਕ ਆਈ ਵਿਲ ਕਾਲ ਇਟ ਡਿਜ਼ੀਜ਼ ਵਿਚ ਇਜ਼ ਅਫੈਕਟਿੰਗ ਪੀਪਲ ਡੇ ਐਂਡ ਨਾਈਟ। ਆਪਾਂ ਲੋਕਾਂ ਦੇ ਗੱਡੀਆਂ ਦੇਖ ਲੈਂਦੇ ਆ, ਲੋਕਾਂ ਦੀ ਫੈਮਿਲੀ ਦੇਖ ਲੈ, ਕਪਲਸ ਦੇਖ ਲੈ, ਫਕਿੰਗ ਬੁਲਸ਼ਿਟ ਬ੍ਰੋ। but bullshit in sense like ਤੁਸੀਂ ਆਪਣੇ ਆਪ ਨੂੰ ਉਹ ਸਟੇਜ ਤੇ ਕਿਉਂ ਲੈ ਕੇ ਜਾ ਰਹੇ ਹੋ? why not ਕਿ ਆਪਣੇ ਕੰਪੇਅਰ ਕਰ ਰਹੇ ਹੋ ਮੇਰੀ ਲਾਈਫ ਇਹ ਕੀ ਮਤਲਬ? I am asking you what's wrong in comparing them? Comparing in a good way is good, but not negatively, because that fucks up your brain. But that's look, we can't say comparison word itself is a bad thing, right? ਹੁਣ ਮੈਂ ਗੱਲ ਉਹੀ ਕੀਤੀ ਪਹਿਲਾਂ, ਸਿਰਫ ਦੀ ਦਵਾਈ ਹੈ, ਸਿਰਫ ਉਹ ਖੰਘ ਦੀ ਦਵਾਈ ਹੈ ਜਿਹੜੀ ਰਾਈਟ ਡੋਜ਼ ਲਓਗੇ ਤੇ ਖੰਘ ਠੀਕ ਕਰੂਗੀ, ਜੇ ਬੋਤਲ ਪੀਓਗੇ ਨਸ਼ਾ ਆ, ਰਾਈਟ। ਹੁਣ ਤੁਸੀਂ ਕਹਿ ਰਹੇ ਹੋ ਕੰਪੈਰੀਜ਼ਨ ਜੇ ਗੁੱਡ ਕਰੋਗੇ ਤਾਂ ਵਰਕ ਕਰ ਸਕਦਾ ਹੈ, ਜੇ ਬੈਡ ਕਰੋਗੇ ਇਟਸ ਨੋਟ ਗੋਣਾ ਬੀ ਗੁੱਡ ਫॉर ਯੂ। ਹੁਣ ਇਹ ਚੀਜ਼ ਦੇਖੋ, ਤੁਸੀਂ ਜੋ ਕੰਪੈਰੀਜ਼ਨ ਦੀ ਗੱਲ ਕਰਦੇ, ਪਰ ਗੱਲ ਇੱਥੇ ਜਿਹੜੀ ਮੈਂ ਕਰਦਾ, ਮੈਨੂੰ ਲੱਗਦਾ ਇਹ ਵੀ ਇੰਡੀਵਿਜੂਅਲ ਪਰਸਪੈਕਟਿਵ ਹੈ। ਹੁਣ ਤੁਸੀਂ ਸੋਸ਼ਲ ਮੀਡੀਆ ਨੂੰ ਲੈਣੇ ਕਿੱਦਾਂ ਕੰਪੈਰੀਜ਼ਨ ਨੂੰ, ਇੱਕ ਬੰਦਾ ਕੰਪੈਰੀਜ਼ਨ ਨੂੰ ਪੋਜ਼ਿਟਿਵ ਲੈ ਰਿਹਾ, ਇੱਕ ਬੰਦਾ ਕੰਪੈਰੀਜ਼ਨ ਨੂੰ ਨੈਗੇਟਿਵ ਲੈ ਰਿਹਾ, ਉਹ ਤਾਂ ਹੁਣ ਇੰਡੀਵਿਜੂਅਲ ਬੰਦੇ ਤੇ ਹੈ ਨਾ, ਹੁਣ ਕਿੱਦਾਂ ਲੈਂਦਾ ਪਿਆ। ਹੁਣ ਸੋਸ਼ਲ ਮੀਡੀਆ ਤੇ ਅੱਜ ਤੱਕ ਕਿਹੜਾ ਪੰਜਾਬੀ ਪੋਡਕਾਸਟ ਤੁਸੀਂ ਵੇਖਿਆ ਆ ਜਿਹੜਾ ਤੁਸੀਂ ਵੇਖ ਕੇ ਇੰਸਪਾਇਰਡ ਹੋ ਕੇ ਤੁਸੀਂ ਇਹ ਪੋਡਕਾਸਟ ਸ਼ੁਰੂ ਕੀਤਾ ਆ? ਮੈਂ ਤਾਂ ਹਾਲੇ ਤੱਕ ਕੋਈ ਵੇਖਿਆ ਨਹੀਂ। ਫਿਰ ਆਈਡੀਆ ਕਿੱਥੋਂ ਆਇਆ? ਆਈਡੀਆ ਦਿਮਾਗਾ ਤੋਂ ਹੁੰਦਾ, ਦਿਮਾਗਾ ਤੋਂ ਆਇਆ ਨਾ ਕਿ ਯੈਸ ਯੂ ਕੈਨ ਡੂ ਸਮਥਿੰਗ ਲਾਈਕ ਦੈਟ, ਯੈਸ ਯੂ ਹੈਵ ਸੀਨ ਅਦਰ ਗਾਇਜ਼ ਫਰਮ ਅਦਰ ਕਮਿਊਨਿਟੀ ਡੂਇੰਗ ਦੈਟ, ਰਾਈਟ। ਹੁਣ ਕੰਪੈਰੀਜ਼ਨ ਜੇ ਕਰਦੇ, ਹੁਣ ਜੇ ਪੰਜਾਬੀ ਪੀਪਲ ਨਾਲ ਕੰਪੈਰੀਜ਼ਨ ਕਰਦੇ ਤਾਂ ਉੱਥੇ ਉਹਦੇ ਪੋਡਕਾਸਟ ਹੈ ਨਹੀਂ ਸੀਗਾ। ਉਹੀ ਸੋਸ਼ਲ ਮੀਡੀਆ ਨੇ ਦੱਸਿਆ ਕਿ ਪੰਜਾਬੀ ਪੋਡਕਾਸਟ ਨਹੀਂ ਹੈਗਾ, ਉਹੀ ਸੋਸ਼ਲ ਮੀਡੀਆ ਨੇ ਦੱਸਿਆ ਕਿ देयर अदर पीपल फ्रॉम अदर कम्युनिटी दे आर डूइंग इट, यस यू कैन डू इट। ਸੋ ਮੈਂ ਹੁਣ ਉਹੀ ਤਾਂ ਕਹਿੰਦਾ ਵੀ ਹੋ ਗਿਆ ਨਾ, ਇਹ ਤਾਂ ਹੁਣ ਇਹੋ ਹੀ ਕਹਿੰਦਾ ਵੀ ਤੁਹਾਡਾ ਪਰਸਪੈਕਟਿਵ ਹੈ, ਤੁਸੀਂ ਕਿੱਦਾਂ ਲੈ ਰਹੇ ਹੋ। ਇਹ ਕਹਿਣ ਦਾ ਮਤਲਬ ਹੈ ਵੀ ਰਾਈਟ ਨਾਓ ਦ ਟਾਈਮ ਵੀ ਲਿਵਿੰਗ ਇਨ ਬਹੁਤ ਲੋਕਾਂ ਨੂੰ ਡਿਪਰੈਸ਼ਨ ਹੋਇਆ ਜਸਟ ਬਿਕੋਜ਼ ਇਟ ਟੇਕਿੰਗ ਸੋਸ਼ਲ ਮੀਡੀਆ ਨੈਗੇਟਿਵਲੀ। ਹੁਣ ਜਦ ਟਿਕਟੌਕ ਬੈਨ ਹੋਇਆ ਜਦ ਇੰਡੀਆ okay let me ask you this, is depression a bad thing or good thing? Bro, bad depends on perspective. No, fuck that, right? ਮੈਂ ਤੇ ਹਰ ਇੱਕ ਚੀਜ਼ ਨੂੰ ਪਰਸਪੈਕਟਿਵ ਨਾਲ, ਤੁਸੀਂ ਕਿੱਦਾਂ ਦੇਖਦੇ ਹੋ? ਡਿਪਰੈਸ਼ਨ ਇਸ ਵਾਲੀ ਚੀਜ਼ ਐਡੀ ਵੱਡੀ ਪ੍ਰੋਬਲਮ ਹੈ ਬ్రో। ਹਾਂ ਮੈਂ ਤੂੰ ਪਰਸਪੈਕਟਿਵ ਵਿੱਚ ਕਿਵੇਂ ਆ ਗਿਆ? ਮੈਂ ਤੁਹਾਨੂੰ ਦੱਸਦਾ ਪਰਸਪੈਕਟਿਵ ਕੀ ਹੈ bro, ਦੱਸੋ। ਹੁਣ ਇੱਕ ਬੰਦਾ ਡਿਪਰੈਸਡ ਹੈ, ਹੁਣ ਇੰਡੀਵਿਜੂਅਲ ਜੇ ਤਾਂ ਤੂੰ ਲੈਣਾ ਨੈਗੇਟਿਵ ਵੇ ਨਾ, ਤੂੰ ਆਪਣੇ ਆਪ ਨੂੰ ਕੋਸੀ ਜਾਣਾ, ਯਾਰ ਆ ਹੋ ਗਿਆ, ਉਹ ਮੈਨੂੰ ਆ ਕਰ ਗਿਆ, ਹੋ ਗਿਆ, ਉਹ ਹੋ ਗਿਆ ਡਿਪਰੈਸ਼ਨ ਸਟੇਟ। ਹੁਣ ਜੇ ਤੂੰ ਕਹਿੰਦਾ ਵੀ ਚੱਲ ਯਾਰ, ਹੁਣ ਵੀਰੇ ਮੈਂ ਹੁਣ ਜੇ ਕਹਾਂ ਤੁਸੀਂ ਆਪਣੇ ਪਿਛਲੇ ਜਿਹੜੇ ਵੀ 6-7 ਮਹੀਨੇ ਸੀ ਤੁਸੀਂ ਆਪਣੇ ਲੋ ਸਟੇਟ ਦੇ ਵਿੱਚ ਸੀਗੇ ਨਾ, ਇਹਨੂੰ ਹੁਣ ਕੋਈ ਬੰਦਾ ਕਹਿ ਦੂਗਾ ਡਿਪਰੈਸ਼ਨ ਦੇ ਵਿੱਚ, ਪਰ ਤੁਸੀਂ ਇਹਨੂੰ ਪੋਜ਼ਿਟਿਵ ਤਰੀਕੇ ਨਾਲ ਵੀ ਲਿਆ। ਸੋ ਇਟ ਵਾਸ ਅਪ ਟੂ ਯੂ। I hate this word depression. I hate this word. You know why? ਸਾਡੀ ਕਮਿਊਨਿਟੀ ਦੇ ਵਿੱਚ, ਸਾਡੇ ਸਿੱਖ ਲੋਕਾਂ ਦੇ ਵਿੱਚ, ਸਾਡੇ ਪੰਜਾਬੀ ਲੋਕਾਂ ਦੇ ਵਿੱਚ ਅਸੀਂ ਜਿਹੜਾ ਕੁਝ ਵੇਖਿਆ ਨਾ, ਜੇ ਡਿਪਰੈਸ਼ਨ ਦਾ ਵਰਡ ਉਦੋਂ ਪਹਿਲਾਂ ਐਗਜ਼ਿਸਟ ਕਰਦਾ ਹੁੰਦਾ, ਅਸੀਂ ਤਾਂ ਉਦੋਂ ਮਰ ਮਿਟੇ ਹੁੰਦੇ ਉਦੋਂ। ਸਾਡੀ ਅਜੇ ਤੱਕ ਹੋਂਦ ਵੱਧਦੀ ਹੋਈ ਨਾ। ਬਿਲਕੁਲ ਇਹ ਵਰਡ ਜਿਹੜਾ ਐਗਜ਼ਿਸਟ ਕੀਤਾ ਹੈ ਨਾ ਡਿਪਰੈਸ਼ਨ, ਆ ਪਿਛਲੇ 10 ਸਾਲਾਂ 20 ਸਾਲਾਂ ਦੇ ਵਿੱਚ ਇਹਨੂੰ ਐਕਸਪੋਜ਼ਰ ਮਿਲਿਆ ਹੈ। ਇਹ ਵੀ ਡਾਕਟਰਾਂ ਵੱਲੋਂ ਜ਼ਿਆਦਾ ਵਧਾਇਆ ਗਿਆ। ਇਹਦੇ ਪਿੱਛੇ ਕੀ ਰੀਜ਼ਨ ਹੈ, ਕਿਉਂ ਵਧਾਇਆ ਗਿਆ, ਕਿਉਂ ਲੋਕਾਂ ਨੂੰ ਇਦਾਂ ਐਕਸਪੋਜ਼ ਕਰ ਰਹੇ ਆ ਇਹ ਵਰਡਸ ਨਾਲ? ਯੂ ਗਾਇਜ਼ ਹੈਵ ਨੋ ਆਈਡੀਆ। ਇਹ ਵੀਰ ਜੀ ਇੱਕ ਨਵੀਂ ਮਾਰਕੀਟ ਤਿਆਰ ਕੀਤੀ ਜਾ ਰਹੀ ਹੈ ਬਾਜ਼ਾਰ, ਤਾਂ ਕਿ ਦੁੱਖ ਦੁਕਾਨਾਂ ਖੋਲ ਸਕਣ। If people knows about it and they know about it, they have done their research, they will get to know why the governments and all of them they're doing and promoting depression. Depression ਸਾਡੇ ਲੋਕਾਂ 'ਚ ਕਦੇ ਨਹੀਂ ਸੀਗਾ। That is why I hate
I hate from my gut ਕਿ ਇਹ word exist ਵੀ ਕਰਦਾ ਆ ਕਾਹਦੇ ਲਈ ਹੁਣ ਮੈਂ ਡਿਪਰੈਸਡ ਆ ਛੁੱਟੀ ਲੈ ਲਓ ਕੰਮ ਤੋਂ ਘਰੇ ਬਹਿ ਜਾਓ ਡਾਕਟਰ ਦਵਾਈਆਂ ਦੇਈ ਜਾਂਦਾ ਖਾਈ ਜਾਓ ਹੋਰ ਡਿਪਰੈਸ਼ਨ ਉਹ ਹੋਰ ਮਰੀ ਜਾਂਦਾ ਇਹ ਤਾਂ ਸਾਡੀ ਇਹ ਤਾਂ ਲਗਜ਼ਰੀ ਹੋ ਗਈ ਫਿਰ ਇਹ ਦੁਕਾਨ ਚੱਲਦੀ ਨਾ ਕਿਸੇ ਦੀ ਇਹ ਤਾਂ ਨਾ ਉਹ ਜਿਹਨੂੰ ਡਿਪਰੈਸ਼ਨ ਆ ਉਹਦੇ ਲਈ ਸ਼ਾਹੀ ਜ਼ਿੰਦਗੀ ਆ ਫਿਰ ਇਹ ਬਿਲਕੁਲ ਕੁਝ ਕਰਨ ਦੀ ਲੋੜ ਨਹੀਂ ਹੁਣ ਮੈਨੂੰ ਗੱਲ ਦੱਸ ਪਰਿਵਾਰ ਹੈ ਤੇਰਾ ਪਰਿਵਾਰ ਤੇਰਾ ਪਰਿਵਾਰ ਮੇਰਾ ਮੈਂ ਪਰਿਵਾਰ ਨੂੰ ਪਾਲਣਾ ਮੈਂ ਕਿੱਦਾਂ ਡਿਪਰੈਸ਼ਨ ਅਫੋਰਡ ਕਰ ਲੂੰ ਕਿੱਦਾਂ ਡਿਪਰੈਸ਼ਨ ਅਫੋਰਡ ਵੀ ਕੈਨੋਟ ਬ੍ਰੋ ਇਹੀ ਤਾਂ ਚੀਜ਼ ਹੈ ਕਿ ਨਹੀਂ ਇਹੀ ਤਾਂ ਚੀਜ਼ ਹੈ ਕਿ ਤੁਸੀਂ ਦੋ ਚੀਜ਼ਾਂ ਲੈ ਕੇ ਚੱਲ ਸਕਦੇ ਹੋ ਪੋਜ਼ਿਟਿਵ ਜਿਹੜਾ ਕਿ ਇਹਨੂੰ ਮੰਨੋ ਹੀ ਨਾ ਕਿ ਇਹ ਚੀਜ਼ ਐਗਜ਼ਿਸਟ ਹੀ ਨਹੀਂ ਕਰਦੀ ਇਹ ਨੈਗੇਟਿਵ ਤੁਸੀਂ ਲੈ ਕੇ ਚੱਲਦੇ ਹੋ ਫਿਰ ਤੁਸੀਂ ਡੈਫੀਨਿਟਲੀ ਮੰਨੋਗੇ ਕਿ ਯਾਰ ਆ ਪ੍ਰੋਬਲਮ ਸੀ ਆ ਮੇਰੇ 'ਚ ਮੈਂ ਇੱਥੇ ਬੈਠਾ ਮੈਂ ਤਾਂ ਗੱਲ ਇਹ ਕਰਦਾ ਆ ਕਿ ਇਹ ਜਿਹੜੀ ਚੀਜ਼ਾਂ ਆ ਇਹ ਹੁਣ ਸੋਸ਼ਲ ਮੀਡੀਆ ਬੈਡ ਆ ਗੁੱਡ ਆ ਹੁਣ ਇਹਦਾ ਹਵਾ ਕ੍ਰੀਏਟ ਕੀਤਾ ਕਿ ਇਟਸ ਅ ਬੈਡ ਥਿੰਗ ਇਟਸ ਨਾਟ ਅ ਬੈਡ ਥਿੰਗ ਆਈ ਵਿਲ ਨੈਵਰ ਸੇ ਇਟਸ ਅ ਬੈਡ ਥਿੰਗ ਡਿਪਰੈਸ਼ਨ ਕਿਹੜਾ ਵਰਡ ਆ ਕਿੱਥੋਂ ਐਗਜ਼ਿਸਟ ਕਿੱਥੋਂ ਇਹਦੀ ਕਿੱਥੋਂ ਰੂਟ ਕਾਜ਼ ਕੀ ਆ ਕਿੱਥੋਂ ਆਇਆ ਆ ਸੋਸ਼ਲ ਮੀਡੀਆ ਨਾ ਇੱਕ ਐਡਾ ਵਧੀਆ ਟੂਲ ਹੈ ਤੁਸੀਂ ਜ਼ਿੰਦਗੀ 'ਚ ਅੱਗੇ ਵਧਣ ਲਈ ਹੁਣ ਮੈਂ ਡਿਮਿਟਰੀ ਸੋਸ਼ਲ ਮੀਡੀਆ ਵਰਤ ਰਿਹਾ ਨਾ I'm experimenting different things क्योंकि social media using as a tool for growth of a business or your service man is the best look but ਉਹੀ ਗੱਲ ਹੈ ਨਾ ਹੁਣ ਜਿਹੜਾ ਇੱਕ the person who's lazy who blame other things for his who got no resolutions right who got no resolutions who has no goals in his life you know of course he's going to say all this he's going to look at people oh why they are making so much money out of this why they are making money out of social media why they look people make money out of Instagram people make money out of TikTok people make money out of YouTube people make money out of every fucking thing they do right smart people only smart people ਹੁਣ ਮੈਨੂੰ ਗੱਲ ਦੱਸ ਜਿਹਨੂੰ ਬੰਦੇ ਨੂੰ ਪਤਾ ਹੀ ਨਹੀਂ ਉਹ ਘਰੇ ਬਹਿ ਕੇ ਸਿਰਫ ਇਹੀ ਵੇਖੀ ਜਾਂਦਾ ਕਿ ਹਾਂ ਫਲਿੱਕਾਂ ਕਰ ਲੀਆਂ ਟਾਇਲਟ ਗਏ ਮੇਰੇ ਵਰਗੇ ਨੇ ਟਾਇਲਟ 'ਚ ਉੱਥੇ ਫਲਿੱਕਾਂ ਕਰ ਲੀਆਂ ਔਰ ਚਾਹ ਬਣਾਈਆਂ ਰੋਟੀ ਬਣਾਈਆਂ ਤੇ ਤਵੇ ਤੇ ਉੱਥੇ ਫਲਿੱਕਾਂ ਕਰ ਲੀਆਂ ਉਹ ਬੰਦੇ ਨੇ ਤੇ ਇਹਨੂੰ ਬੈਡ ਕਹਿਣਾ ਆ ਹਾਂ ਸਾਰਾ ਦਿਨ ਫੋਨ ਤੇ ਲੱਗਿਆ ਰਹਿੰਦਾ ਮੇਰਾ ਫੋਨ ਆ ਮੈਂ ਫੋਨ ਤੇ ਬੈਠਾ ਮੈਂ ਵੀਡੀਓ ਐਡਿਟ ਕਰ ਰਿਹਾ ਪਿਆ ਮੈਨੂੰ ਪਤਾ ਹੈ ਕਿ ਮੈਂ ਵੀਡੀਓ 20 ਮਿੰਟ ਵੇਸਟ ਕਰਕੇ ਵੀਡੀਓ ਚੜਾਉਣੀ ਹੈ ਸੋਸ਼ਲ ਮੀਡੀਆ ਤੇ ਕੋਲ ਉੱਥੋਂ ਮੇਰੀ ਅਰਨਿੰਗ ਆਉਣੀ ਹੈ ਦਿਸ ਇਜ਼ ਮਾਈ ਫਕਿੰਗ ਵਰਕ ਬ੍ਰੋ how can I say that it's a bad thing it's not a bad thing it's bad thing for people who don't know how to use it yes definitely ਹੁਣ ਉਹੀ ਚੀਜ਼ ਹੈ ਕਿ ਮੈਂ ਯੂਜ਼ ਕਰਦਾ ਪਿਆ ਸੀ ਇਹਨੂੰ without being mindful ਮੈਨੂੰ ਪਤਾ ਹੀ ਨਹੀਂ ਸੀ ਕਿ ਸੋਸ਼ਲ ਮੀਡੀਆ ਕਿੱਦਾਂ ਯੂਜ਼ ਕਰਨਾ ਇਸ ਲਈ ਮੈਨੂੰ ਹੌਲੀ ਹੌਲੀ ਲੱਗਣ ਲੱਗ ਗਿਆ ਕਿ ਮੈਂ ਐਡਿਕਟਡ ਹੋ ਗਿਆ ਇੱਕ ਉੱਪਰੋਂ ਡਾਕਟਰ ਨੇ ਕਹਿਤਾ ਤੈਨੂੰ ADHD ਆ ਫਿਰ ਹੁਣ ਡਾਕਟਰ ਜਿਹੜਾ ਦੇਖੋ ਉਹਨੇ ਲੇਬਲ ਲਾਤਾ ਮੈਂ ਕਿ ਤੂੰ ਡਿਸਟਰੈਕਟਡ ਆ ਹੁਣ ਮੈਂ ਹਰ ਇੱਕ ਚੀਜ਼ ਨੂੰ ਕੋਸਣ ਲੱਗ ਗਿਆ ਵੀ ਡਿਸਟਰੈਕਟਡ ਕਿਹਦੇ ਕਰਕੇ ਆ ਮੈਂ ਫਿਰ I started to cut off every single thing I feel like it's distracting me so I started to practice mindfulness ਹੁਣ ਮੈਨੂੰ ਤਾਂ ਬਾਅਦ ਦੇ ਵਿੱਚ ਪਤਾ ਲੱਗਿਆ ਜਦੋਂ ਮੈਂ ਉਹ ਟਾਈਮ ਦੇ ਵਿੱਚੋਂ ਨਿਕਲਦਾ ਪਿਆ ਸੀ ਨਾ I did a lot of homework bro ਮੈਂ ਇੰਨਾ ਰਿਫਲੈਕਸ਼ਨ ਕੀਤਾ ਹੈ ਨਾ ਮੈਂ ਇੰਨੀ ਪ੍ਰੈਪਰੇਸ਼ਨ ਕੀਤੀ ਹੋਈ ਹੈ ਚੀਜ਼ਾਂ ਦੀ ਮੈਂ ਆਪਣਾ ਜਿਹੜਾ ਆ ਮੈਂ ਹਰੇਕ ਟਾਈਮ ਸਲੋਟ ਦੇ ਹਿਸਾਬ ਨਾਲ ਚੱਲਣਾ ਸ਼ੁਰੂ ਕਰਤਾ ਸੀ ਵੀ ਮੈਂ ਹੁਣ ਆ ਚੀਜ਼ ਇੰਨੇ ਤੱਕ ਕਰਕੇ ਕਰਨਾ ਅੱਜ ਮੈਂ ਆਪਣੇ ਆਪ ਨੂੰ ਗੋਲ ਦਿੰਦਾ ਪਿਆ ਕਿ ਮੈਂ 2 ਵਜੇ ਤੱਕ ਕਰਨਾ ਤੇ I have to do it ਮੈਂ ਜਿਮ ਜਾਣਾ ਵੀ ਉਦੋਂ ਸ਼ੁਰੂ ਕੀਤਾ ਹਾਲਾਂਕਿ ਐਕਸਰਸਾਈਜ਼ ਤੋਂ ਮੈਂ ਕਾਫੀ ਟਾਈਮ ਦਾ ਟੁੱਟਿਆ ਹੋਇਆ ਸੀ ਸਿੰਗਾਪੁਰ ਜਦੋਂ ਸੀ ਨਾ I was never been into gym ਪਰ ਜਦੋਂ ਜਿਮ ਜਾਣਾ ਮੈਂ ਸ਼ੁਰੂ ਉਦੋਂ ਕੀਤਾ ਤਾਂ ਕਿ ਇਹ ਟਾਈਮ ਦੇ ਵਿੱਚ ਮੈਂ ਇੱਕ ਨਵੀਂ ਆਪਣੀ ਜਿਹੜੀ ਹੈਬਿਟ ਆ ਉਹ ਬਿਲਡ ਅਪ ਕਰ ਸਕਾਂ ਤੇ ਹੁਣ ਮੈਂ ਇਹਨੂੰ ਪੋਜ਼ਿਟਿਵ ਵੀ ਲਾਉਂਗਾ ਮੈਂ ਇਹਨੂੰ ਨੈਗੇਟਿਵ ਵੀ ਲਾਉਂਗਾ ਨੈਗੇਟਿਵ ਤਾਂ ਲਾਉਂਗਾ ਜੇ ਤੁਹਾਨੂੰ ਪਤਾ ਨਹੀਂ ਕਿੱਦਾਂ ਇਹਨੂੰ ਯੂਜ਼ ਕਰਨਾ ਬਟ ਇਫ ਯੂ ਨੋ ਯੂ ਮੇਕਿੰਗ ਸਮਥਿੰਗ ਆਊਟ ਆਫ ਇਟ ਡੈਫੀਨਿਟਲੀ ਇਟਸ ਅ ਬਲੇਸਿੰਗ ਬ੍ਰੋ ਮੈਨੂੰ ਕਿਹਾ ਕਿ ਮੈਂ ਹੋਮਵਰਕ ਬੜਾ ਕੀਤਾ ਸੀਗਾ ਜਦੋਂ ਮੈਂ ਇਹਦੇ ਵਿੱਚ ਲੰਘਿਆ ਨਾ ਮੈਂ ਡਿਸਟਰੈਕਟਡ ਫੀਲ ਕੀਤਾ ਕਿਹੜਾ ਹੋਮਵਰਕ ਕੀਤਾ ਸੀਗਾ ਮੈਂ ਤੈਨੂੰ ਆਪਣੇ ਫਤਿਹ ਦੀ ਗੱਲ ਦੱਸਾਂ ਮੈਂ ਆਪਣੇ ਲੈਵਲ ਵਾਲੀ ਗੱਲ ਦੱਸਾਂ ਹਾਂ ਹੁਣ ਮੈਂ ਹੈਗਾ ਸਟੂਡੈਂਟ ਐਂਡ ਜਦੋਂ ਤੁਸੀਂ ਇੱਕ ਨਵੀਂ ਕੰਟਰੀ ਤੇ ਜਾਂਦੇ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਹੁੰਦੀ ਪਹਿਲਾਂ ਇਹ ਦੱਸੋ ਮੈਨੂੰ ਤੂੰ ਸਟੂਡੈਂਟ ਆ ਤੂੰ ਸਾਨੂੰ ਦੱਸ ਇਹ ਵੀ ਨਹੀਂ ਵੀਜ਼ੇ ਤਾਂ ਹੈਗੀ ਤੁਸੀਂ ਕੰਟਰੀ ਚ ਆ ਗਏ ਤੁਹਾਨੂੰ ਚਾਹੀਦੀ ਜੌਬ ਠੀਕ ਹੈ ਐਂਡ ਇਫ ਯੂ ਡੋਨਟ ਹੈਵ ਸਕਿੱਲਸ ਦੈਨ ਹਾਊ ਯੂ ਗੋਣਾ ਫਾਈਂਡ ਜੌਬ ਰਾਈਟ ਫਿਰ ਤੁਸੀਂ ਉੱਥੇ ਕੀ ਚੀਜ਼ ਲੈ ਕੇ ਆਉਂਦੇ ਹੋ ਕਿ ਹੁਣ ਮੈਂ ਜੌਬ ਕਿੱਦਾਂ ਮੈਂ ਇੱਕ ਗੱਲ ਦੱਸਾਂ ਸੌਰੀ ਟੂ ਇੰਟਰਰਪਟ ਯੂ ਰਾਈਟ ਨਾਓ ਦੇ 2008 ਤੇ 9 ਚ 10 ਚ ਆਇਆ ਹੁੰਦਾ ਨਾ ਤੇ ਫਿਰ ਤੈਨੂੰ ਪਤਾ ਲੱਗਦਾ ਹਾਊ ਹਾਰਡ ਇਟ ਇਜ਼ ਟੂ ਗੈਟ ਅ ਜੌਬ ਮੈਂ ਉਹ ਵੀ ਤੈਨੂੰ ਗੱਲ ਕਰਨ ਲੱਗਾ ਵੀ ਸੋਸ਼ਲ ਮੀਡੀਆ ਵਾਸ ਅ ਬਲੇਸਿੰਗ ਨਾਓ ਟੁਡੇਜ਼ ਟਾਈਮ ਹੁਣ ਇਟਸ ਵੈਰੀ ਈਜ਼ੀ ਜੀ ਟੂ ਫਾਈਂਡ ਅ ਜੌਬ
for students as well as for anyone who is looking for work. Who is looking for a job. Yep. It's not gonna come to your home. Yep. All right. ਮਤਲਬ I'm still gonna tell later ਕਿ ਸੋਸ਼ਲ ਮੀਡੀਆ ਨੂੰ ਕਿੱਦਾਂ ਐਜ਼ ਅ ਟੂਲ ਯੂਜ਼ ਕਰਨਾ ਜੌਬ ਲੱਭਣ ਲਈ। ਚਲੋ ਉਹ ਬਾਅਦ ਵਿੱਚ ਦੱਸਾਂਗੇ, ਪਹਿਲਾਂ ਮੈਂ ਤੁਹਾਨੂੰ ਹੋਮਵਰਕ ਦੱਸਦਾ ਕਿ ਕੀ ਕੀਤਾ। ਹੁਣ ਇਹ ਟਾਈਮ ਦੇ ਵਿੱਚ ਮੈਨੂੰ ਪਤਾ ਸੀ ਕਿ ਮੈਂ ਕਿਹਾ ਵੀ ਇਹ ਟਾਈਮ ਜੇ ਮੈਂ ਹੁਣ ਲਿਆ ਨਾ, ਬ੍ਰੇਕ ਲਈ ਆ, ਤੇ ਆਈ ਸਟਿਲ ਵਾਂਟ ਟੂ ਮੇਕ ਸਮਥਿੰਗ ਆਊਟ ਆਫ ਇਟ। ਤੇ ਮੈਂ ਸਾਰੀ ਜਰਨੀ ਪਹਿਲੇ ਦਿਨ ਤੋਂ ਮੈਂ ਡਾਕੂਮੈਂਟ ਕਰਨੀ ਸ਼ੁਰੂ ਕਰ ਦਿੱਤੀ, ਮੈਂ ਜਰਨਲਿੰਗ ਕਰਨੀ ਸ਼ੁਰੂ ਕਰਤੀ ਸੀ ਉਦੋਂ। ਮੈਂ ਕਿਹਾ ਵੀ ਇਹ ਜਰਨਲਿੰਗ ਕਰੋ, ਮੈਂ ਦੇਖਦਾ ਵੀ ਮੈਂ ਹੁਣ ਕੀ ਕਰਦਾ ਪਿਆ, ਕਿਉਂਕਿ ਜਦੋਂ ਜਰਨਲਿੰਗ ਹੈ ਨਾ ਵੀਰੇ, ਜਿਹੜੀ ਆਪਾਂ ਜੋ ਕੱਲ ਕੀਤਾ, ਕਈ ਵਾਰੀ ਹੁਣ ਅੱਜ ਦੇ ਵੀ ਯਾਦ ਕਰਕੇ ਦੇਖੋ ਕੱਲ ਕੀ ਕੀਤਾ, ਤੁਹਾਨੂੰ ਕੁਝ ਨਹੀਂ ਪਤਾ ਹੋਣਾ, ਕੁਝ ਚੀਜ਼ਾਂ ਪਤਾ ਹੋਣਗੀਆਂ। ਤੇ ਜਿਹੜੀ ਜਰਨਲਿੰਗ ਕਰਦੇ ਰਹੋ ਨਾ ਤੁਸੀਂ, ਇੱਕ ਹਿਸਾਬ ਦਾ ਡਾਕੂਮੈਂਟ ਕਰਦੇ ਰਹਿਣਾ ਆਪਣੀ ਜਰਨੀ ਨੂੰ। Why do you want to remember what you have done yesterday? Who knows ਵੀਰੇ, ਕਿ ਜੇ ਤੁਸੀਂ ਕੋਈ ਚੰਗਾ ਕੀਤਾ ਹੋਵੇ ਤੁਸੀਂ ਕੱਲ ਤੋਂ ਸਿੱਖ ਕੇ ਅੱਜ ਚੰਗਾ ਕਰ ਸਕਦੇ, ਉਹਨੂੰ ਇੰਪਲੀਮੈਂਟ ਕਰ ਸਕਦੇ। ਹੁਣ ਮੈਂ ਤੁਹਾਨੂੰ ਦੱਸਦਾ 2 ਮਿੰਟ, ਮੈਂ ਉਹਨੂੰ ਡਾਕੂਮੈਂਟ ਕਰਦਾ ਪਿਆ ਸੀ, ਤੇ ਜਿੰਨੇ ਮੈਂ ਟਿਪਸ ਆਪਣੇ ਜੋ ਅਪਲਾਈ ਕਰਦਾ ਪਿਆ ਕਿ ਕਿੱਦਾਂ ਫੋਨ ਨੂੰ ਮੈਂ ਕੰਟਰੋਲ ਕਰਦਾ ਪਿਆ, ਤੂੰ ਗੱਲ ਟਾਲ ਗਿਆ, ਮੈਂ ਉਹਨਾਂ ਹੀ ਤੇ ਵਾਸਤੇ ਨਹੀਂ ਤੇ ਮੈਂ ਉਹ ਸਾਰੀ ਚੀਜ਼ ਡਾਕੂਮੈਂਟ ਕਰਦਾ ਪਿਆ, ਉਹ ਹੋਮਵਰਕ ਹੀ ਸੀ ਮੇਰਾ ਉਹ। ਹੁਣ ਡਾਕੂਮੈਂਟ ਕਰਦਾ ਸੀ ਉਹਨੂੰ ਮੈਂ, ਤੇ ਜਦੋਂ ਮੇਰੇ 3-4 ਮਹੀਨੇ ਹੋ ਗਏ ਡਾਕੂਮੈਂਟ ਕੀਤਾ, ਤੇ ਆਪਣੀ ਮੈਨੂੰ ਪਤਾ ਵੀ ਇੰਪਰੂਵਮੈਂਟ ਮੇਰੇ 'ਚ ਆ ਰਹੀਆਂ। ਵੀਰ ਜੀ ਮੈਨੂੰ ਨਵੰਬਰ ਦੇ ਵਿੱਚ ਆ ਕੇ ਪਤਾ ਲੱਗਿਆ, ਮੈਂ ਕਿਹਾ ਯਾਰ ਇਹ ਤਾਂ ਸਾਡੀ ਕਿਤਾਬ ਬਣ ਜੂਗੀ। ਕਿਤਾਬ ਖਰੀਦਣੀ ਕਿੰਨੇ ਸੀ? ਖਰੀਦੇ ਵੀਰੇ, ਜਿਹੜੇ ਬੰਦੇ ਨੂੰ ਤਾਂ ਇਸ ਚੀਜ਼ ਦਾ ਪਤਾ ਕਿ ਇਹ ਚੀਜ਼ ਮੇਰੇ ਲਈ ਨੈਗੇਟਿਵ ਹੈ, ਇਹ ਚੀਜ਼ ਮੇਰੇ ਲਈ ਪ੍ਰੋਬਲਮ ਕ੍ਰੀਏਟ ਕਰਦੀ ਪਈ ਆ, ਉਹ ਬੰਦਾ ਤਾਂ ਲਊਗਾ ਇਹਨੂੰ ਐਜ਼ ਅ ਟੂਲ। ਹੁਣ ਬਿਮਾਰ ਬੰਦੇ ਨੂੰ ਤੁਸੀਂ ਕੋਈ ਦਵਾਈ ਦਿਓ ਨਾ, ਉਹ ਬੰਦਾ ਝੱਟ ਲਊਗਾ, ਉਹਨੂੰ ਪਤਾ ਮੈਂ ਬਿਮਾਰ ਆ, ਤੇ ਇਹ ਜਿਹੜੇ ਬੰਦਾ ਮੈਨੂੰ ਦਵਾਈ ਦਿੰਦਾ ਪਿਆ ਤਾਂ ਮੈਂ ਠੀਕ ਹੋ ਜਾਣਾ ਨਾ। ਜੇ ਤੁਸੀਂ ਬਿਮਾਰ ਬੰਦੇ ਨੂੰ ਦਵਾਈ ਦਿਓਗੇ, ਉਹਨੇ ਇਹ ਨਹੀਂ ਪੁੱਛਣਾ ਅੱਛਾ ਕਿਹਨੇ ਬਣਾਈ ਆ ਦਵਾਈ, ਡਾਕਟਰ ਪਹਿਲਾਂ ਦਵਾਈ ਮੈਨੂੰ ਬਾਅਦ 'ਚ ਨਹੀਂ, ਪਹਿਲਾਂ ਇਹ ਦੱਸ ਦਵਾਈ ਬਣਾਈ ਕਿਹਨੇ ਆ, ਅੱਛਾ ਜੇ ਬਣਾਈਏ ਤਾਂ ਕਿਹੜਾ ਸਾਲਟ ਪਾਇਆ ਇਹਦੇ ਵਿੱਚ, ਉਹਨੇ ਡਾਕਟਰ ਨੇ ਇਹ ਨਹੀਂ ਪੁੱਛਣਾ। ਨਾ ਅੱਜ ਕੱਲ ਇਹ ਨਹੀਂ ਪੁੱਛਦੇ, ਅੱਜ ਕੱਲ ਪੁੱਛਦੇ ਰਿਵਿਊ ਕਿੰਨੇ ਆ, ਅੱਜ ਕੱਲ ਲਾਈਕਸ ਕਿੰਨੇ ਆ, ਅੱਜ ਕੱਲ ਫਲਾਣਾ ਕਮੈਂਟ ਕਿੰਨੇ ਆ ਜੀ, ਅੱਜ ਕੱਲ ਡਾਕਟਰ ਦੀ ਗੂਗਲ ਤੇ ਰੇਟਿੰਗ ਕੀ ਹੈ, ਉਹੀ ਹੁਣ ਉਹਦੇ ਉੱਤੇ ਵੀ ਕੰਮ ਚੱਲ ਰਿਹਾ। ਹੁਣ ਉਹ ਚੀਜ਼ ਨੂੰ ਦੇਖਦੇ ਮੈਂ ਸੋਚਿਆ ਪਹਿਲਾਂ, ਮੈਂ ਕਿਹਾ ਚੱਲ ਆਨਲਾਈਨ ਕੋਰਸ ਬਣਾਉਣੇ ਵੀ, ਜੇ ਚੀਜ਼ ਦੇ ਵਿੱਚੋਂ ਮੈਂ ਨਿਕਲਿਆ ਲੋਕੀ ਹੋਰ ਵੀ ਹੋਣਗੇ, ਮੈਂ ਡਿਮਾਂਡ ਨੂੰ ਦੇਖਿਆ ਮਾੜਾ ਜਿਹਾ, ਮੈਂ ਚੈੱਕ ਕੀਤਾ ਜਾਵੇ। ਮੈਂ ਕੋਰਸ ਬਣਾਇਆ ਵੀਰ ਜੀ, ਕੋਰਸ ਆਨਲਾਈਨ ਲਾਇਆ, ਤੇ ਇੱਕ ਆਨਲਾਈਨ ਕੋਰਸ ਚੜਾਤਾ। ਹੁਣ ਮੇਰਾ ਟਾਰਗੇਟ ਸੀਗਾ 50 ਬੰਦਿਆਂ ਨੂੰ ਕੋਰਸ ਦੇ ਵਿੱਚ ਇਨਰੋਲ ਕਰਨ ਦਾ। ਠੀਕ ਵੀਰ ਜੀ 70-80 ਬੰਦਿਆਂ ਨੇ ਇਨਰੋਲ ਕੀਤਾ। ਸੀਗਾ ਮੇਰਾ ਟਾਰਗੇਟ ਕਿ ਇੱਕ ਹਫ਼ਤੇ ਦੇ ਵਿੱਚ ਇਨਰੋਲ ਕਰਨਾ, ਪਹਿਲੇ 3 ਦਿਨ ਦੇ ਵਿੱਚ ਹੀ 70-80 ਬੰਦੇ ਵਿੱਚ ਉਹਦੇ। ਤੇ ਮੈਂ ਆਪਣੇ ਹੁਣ ਜੇ ਉਹਨੂੰ ਚੰਗੇ ਪਰਸਪੈਕਟਿਵ ਨਾਲ ਲੈ ਕੇ ਚੱਲਾਂ, ਮੈਂ ਕਿਹਾ ਵੀ ਠੀਕ ਆ ਵੀ ਪੈਸੇ ਪੂਹੇ ਆਉਣੇ ਆ ਹੁਣ, ਤੇ ਲੋਕੀ ਹੈਲਪ ਵੀ ਹੋ ਰਹੀ ਹੈ। ਹੁਣ ਕਾਫੀ ਲੋਕਾਂ ਦੇ ਮੈਨੂੰ ਚੰਗੇ ਰਿਵਿਊ ਵੀ ਆਏ, ਪਰ ਵਿੱਚ ਵਿਚਾਲੇ ਲੋਕਾਂ ਨੇ ਮੈਨੂੰ ਇਹ ਕਿਹਾ ਕਿ ਮਿਕੀ, ਕਿ ਸਾਨੂੰ ਲੱਗਦਾ ਕਿ ਇਹ ਚੀਜ਼ ਸੈਂਸ ਨਹੀਂ ਬਣਾ ਰਹੀ ਕੋਈ ਵੀ, ਕਿ ਤੂੰ ਸਿਖਾਉਣਾ ਪਿਆ ਲੋਕਾਂ ਨੂੰ ਸੈੱਲਫੋਨ ਕਿੱਦਾਂ ਇਹਨੂੰ ਮਤਲਬ ਹਟਾਈਏ ਐਡਿਕਸ਼ਨ ਨੂੰ, ਬਾਈ ਯੂਜ਼ਿੰਗ ਸੈੱਲਫੋਨ, ਬਿਕੋਜ਼ ਵੀ ਹੈਵ ਟੂ ਯੂਜ਼ ਅ ਗੈਜਟ ਟੂ do your online course. Yep. So it doesn't make any sense, because in order to teach us how to overcome cell phone addiction, we have to use our phone. No, exactly right. ਤੇ ਫਿਰ ਮੈਂ ਵਿਚਾਰ ਕੀਤੀ ਉਹ, ਤੇ ਫਿਰ ਮੇਰੇ ਥੋੜੇ ਬਹੁਤੇ ਮੈਂਟਰਸ ਹੈਗੇ, ਮੈਂ ਲਾਈਕ I went to them, I look up to them, and ਮੈਂ ਉਹਨਾਂ ਨੂੰ ਪੁੱਛਿਆ, ਤੇ ਕਹਿੰਦੇ ਵੀ ਗੱਲ ਬਿਲਕੁਲ ਸਹੀ ਹੈ ਇਹ। ਫਿਰ ਉਸ ਚੀਜ਼ ਨੂੰ ਕਿਤਾਬ ਦੇ ਉੱਤੇ ਜਿਹੜਾ ਨਾ ਉਹ ਕੋਰਸ ਜਿਹੜਾ ਹੈਗਾ, ਉਹਨੂੰ ਫਿਰ ਕਿਤਾਬ ਦੇ ਵਿੱਚ ਤਬਦੀਲ ਕੀਤਾ ਪੂਰਾ। ਹੁਣ ਕਿਤਾਬ ਮੇਰੇ ਤੋਂ ਪੂਰੀ ਬਣੀ ਪਈ ਹੈ, ਇਹਨੂੰ ਹੁਣ ਆਉਣ ਵਾਲੇ ਮਹੀਨਿਆਂ ਦੇ ਵਿੱਚ ਲਾਂਚ ਕਰਾਂਗੇ। ਤੇ ਮੈਨੂੰ ਇਹ ਵੀ ਚੀਜ਼ ਦਾ ਪਤਾ ਆ ਕਿ ਡਿਮਾਂਡ ਇਹਦੀ ਹੈਗੀ ਹੈ। ਡਿਮਾਂਡ ਕਿਉਂ ਹੈਗੀ ਆ? ਕਿਉਂਕਿ ਇਹ ਬਿਮਾਰੀ ਆ। ਜਿਹੜੇ ਲੋਕਾਂ ਨੂੰ ਸਮਝ ਆ ਇਸ ਚੀਜ਼ ਦੀ, ਉਹ ਲੋਕਾਂ ਨੂੰ ਲੱਗਦਾ ਕਿ ਇਹ ਬਿਮਾਰੀ ਆ। ਜਿਹੜੇ ਲੋਕਾਂ ਨੂੰ ਨਹੀਂ ਸਮਝ, ਉਹ ਤਾਂ ਕਹਿਣਗੇ ਵੀ ਹਾਂ ਠੀਕ ਆ, ਸ਼ੋਸ਼ਾਬਾਜੀ। ਕਿਉਂਕਿ ਦੇਖੋ ਕੋਈ ਵੀ ਪ੍ਰੋਡਕਟ ਲੈ ਕੇ ਆਓ, ਉਹਨੂੰ ਕੋਸਣ ਵਾਲਾ ਵੀ ਮਿਲ ਜਾਣੇ ਤੁਹਾਨੂੰ, there are always people who believes in it, and people who don't believe in it. This is common thing, but you said that are you finished with that a little bit, or you wanna? No, I still wanna add on. ਹੁਣ ਮੈਂ ਤੁਹਾਨੂੰ ਦੱਸਣਾ ਕਿ ਇਹਨੂੰ as a tool ਜਿਹੜੇ ਆਪਣੇ youngsters. Okay. Leave that for now. I wanna ask you what homework you were talking about when That's you were saying that I'm saying that you have done your journals. Yeah, I have done my journals. Yeah. And also ਮੈਂ ਆਪਣੇ ਉੱਤੇ ਰਿਫਲੈਕਸ਼ਨ ਕੀਤੀ। ਮੈਂ ਕਿਹਾ ਵੀ ਮੈਂ ਹੁਣ ਕੀ ਹਾਂ bro, I was overweight. I was out of shape. Yeah. ਮੈਂ ਫਿਰ ਹੋਮਵਰਕ ਹੁਣ ਕੀ ਕਰ ਸਕਦੇ ਤੁਸੀਂ ਵੱਧ ਤੋਂ ਵੱਧ ਆਪਣੇ ਆਪ ਨੂੰ ਇੰਪਰੂਵ ਕਰ ਸਕਦੇ। ਹੁਣ ਤੁਹਾਡੀ ਜਿਹੜੀ ਜਿਮ ਲਾ ਕੇ ਬੋਡੀ ਬਣਾਉਣੀ ਜਾਂ ਆਪਣੇ ਆਪ ਨੂੰ ਸ਼ੇਪ ਦੇ ਵਿੱਚ ਲੈ ਕੇ ਆਉਣਾ ਜਾਂ weight reduce ਕਰਨਾ, ਉਹ is not an overnight thing. Either way you can do it by yourself, either way you have to look up to someone. Yeah. So I started to work with a coach. ਮੈਂ ਹੁਣ ਇੱਕ ਜਿਮ ਦੇ ਵਿੱਚ ਜਾਂਦਾ ਸੀ ਕਿਉਂਕਿ ਮੈਂ ਫੋਟੋਗ੍ਰਾਫਰ ਸੀਗਾ। ਮੈਂ ਉਹ ਟ੍ਰੇਨਰ ਨੂੰ ਗਿਆ, ਮੈਂ ਉਹਦੇ ਕੋਲ ਗਿਆ, ਮੈਂ ਕਿਹਾ ਵੀ ਭਾ ਵੀ ਉਹ ਨਵਾਂ ਟ੍ਰੇਨਰ, ਪਰ ਉਹਨੇ ਚੰਗਾ ਮਤਲਬ ਕੰਮ ਵਧੀਆ ਸੀ ਉਹਦਾ। ਤੇ ਮੈਂ ਕਿਹਾ ਤੇਰੇ ਲਈ ਮੈਂ ਸ਼ੂਟ ਕਰਦਾ ਫ੍ਰੀ ਬ్రో, ਇਨ ਐਕਸਚੇਂਜ ਮੈਨੂੰ ਮੈਂ ਕਿਹਾ ਤੇਰੇ ਕੋਲੋਂ
ਉਹ ਚਾਹੀਦਾ ਟ੍ਰੇਨਿੰਗ ਤੇਰੀ ਟ੍ਰੇਨਿੰਗ ਚਾਹੀਦੀ ਹੈ Yeah. ਮੈਂ ਕਿਹਾ ਮੈਨੂੰ ਸੈਸ਼ਨ ਦੇ ਦਿਆ ਕਰ ਥੋੜੇ ਬਹੁਤੇ ਬਿਕਾਜ਼ ਆਮ ਨਿਊ ਵੀ ਮੈਨੂੰ ਪਤਾ ਨਹੀਂ ਕਿੱਦਾਂ ਜਿਮ ਦੇ ਵਿੱਚ ਕੀ ਕਰਨਾ ਆਪਾਂ ਤੇ ਜੇ ਤੂੰ ਮੇਰਾ ਕਰ ਸਕੇ ਤੇ ਬਹੁਤ ਵੱਡੀ ਹੈਲਪ ਹੈ ਤੈਨੂੰ ਕਦੇ ਵੀ ਫੋਟੋਆਂ ਦੀ ਲੋੜ ਹੋਈ ਆਮ ਆਲਵੇਸ ਹੇਅਰ ਫॉर ਜੀ ਸੋ ਇਨ ਅ ਵੇ ਉਹ ਐਕਸਚੇਂਜ ਕੀਤਾ ਤੇ ਇਦਾਂ ਹੀ ਮੈਂ ਆਪਣਾ ਨੈਟਵਰਕ ਵੀ ਗਰੋ ਕੀਤਾ Harry, have you done journals ever? I do it every night. Every night, yeah. What is the good thing about it? The good thing is sometimes you have things in your mind or on your mind that you want to let go of. Do you write everything in details, or you just pick up like few things like this I thought or this I thought or by end of the day? No. Depends on the day. Yeah. If I had a long day, I did a lot of things. I generalize generally I write everything. If my day is just normal, like gym, work, just basic things, I just write whatever I did. But if I did something extraordinary or met some cool people, ਤੇ ਉਹਨਾਂ ਤੋਂ ਮੈਂ ਕੁਝ ਸਿੱਖਿਆ, ਉਹ ਜੇ good experience ਹੋਇਆ bad experience ਹੋਇਆ, ਉਹ ਦੋਵੇਂ ਮੈਂ ਸਭ ਕੁਝ ਲਿਖਦਾ ਹੁੰਦਾ. But the good thing is that ਕਿ ਕਈ ਵਾਰੀ ਤੁਹਾਡੇ ਦਿਮਾਗ 'ਚ ਇਹੋ ਜਿਹੀ ਥੋਟਸ ਹੁੰਦੀਆਂ ਜਿਹੜੇ ਤੁਹਾਨੂੰ ਬੋਦਰ ਕਰ ਰਹੀਆਂ ਹੁੰਦੀਆਂ. ਜੀ. ਪਰ ਜਦ ਉਹ ਚੀਜ਼ ਇੱਕ ਪੇਪਰ ਤੇ ਤੁਸੀਂ ਲਿਖ ਦਿੰਦੇ ਹੋ ਨਾ, ਉਹ ਤੁਹਾਡੇ ਤੋਂ ਰਿਲੀਜ਼ ਹੋ ਜਾਂਦੀ ਆ ਚੀਜ਼. ਤੇ ਜਰਨਲਿੰਗ I think is very important. Do you ever like? Is there any specific day when you go back into your journals, like journal from last week or last month or 2 months, 3 months ago, and then you look into it and you see what you have done on that specific day? Yeah. I have like journal sitting at home like maybe I think for 2 years. 2 years, right? ਕਈ ਵਾਰੀ ਮੈਂ ਪੇਜ ਖੋਲ ਕੇ ਦੇਖਦੇ ਆ ਇਸ ਦਿਨ ਮੈਂ ਕੀ ਕਰ ਰਿਹਾ ਫਿਰ ਹੱਸ ਪੈਂਦਾ. ਕਈ ਵਾਰੀ ਹੁੰਦਾ ਵੀ oh my god that was a terrible day for me. And certain days or certain times you feel obviously good about certain things and you feel bad about certain things, right? Yeah. Why do we have to okay, keeping track on your thoughts is one thing, but why do you want to remind yourself of what you have done a year ago? Why do you want to remember it? It's past, it's gone. You don't have to. Yep. Some people what they do, they burn the journal. Yep. End of the year they burn it. Yes. Some people keep it. Journal ਦਾ ਮਤਲਬ ਮੇਰਾ ਜੋ ਮਕਸਦ ਹੈ ਇਹ ਹੁੰਦਾ ਵੀ ਕਈ ਵਾਰੀ ਕੋਈ we are humans, we have some thoughts bothering us, right? Yep. ਕਿਸੇ ਨੂੰ ਨਹੀਂ ਦੱਸ ਹੁੰਦੇ ਹਾਂ ਨਹੀਂ ਹੁੰਦੀਆਂ ਉਹ ਜਦ ਤੁਸੀਂ ਲਿਖ ਦਿੰਦੇ ਹੋ ਨਾ ਉਹ ਤੁਹਾਡੇ ਦਿਮਾਗ 'ਚੋਂ ਚਲੀ ਜਾਂਦੀਆਂ unless you put too much focus on it again to think about it. Yeah. But writing is a very powerful thing. Yeah. But what I really want to ask that life is all about moving forward, about living, about keep going forward. Life doesn't take you back, right? And obviously you say, oh, there are things that you want to see what you were doing on that specific day, and you want to go back and look I mean you want to read it, right? And you want to know what were you up to on that day? I don't do it. I don't go check. I just every single time. Yeah. It's just sitting there like it's in my like somewhere sitting. Yeah. कई बारी जब मैं कुछ बुक्स इधर उधर कर रहा हूँ ना कुछ चीज़ मैं I just pick it up and I look at it. Most of the time I want to get rid of it. Yeah, but then what is the point of writing it if you're not going to look at it? Your thoughts are already on the paper. The thoughts that are bothering you is already gone. Yeah, but like if you're not going to look into it, then what is the point? The point is to let go of the thoughts. You have written it down. Yeah. Your thoughts, what you have thought today, is already gone. It's already gone. No. Yeah. This is the difference. I just want like. ਨਹੀਂ ਮੈਂ ਉਹੀ ਸਮਝਾ ਰਿਹਾ ਨਾ ਤੁਸੀਂ ਕਹਿ ਰਹੇ ਹੋ ਵੀ ਜਿਹੜੀਆਂ ਤੁਸੀਂ ਆ ਸੋਚਾਂ ਉਹ ਸ਼ਾਮ ਨੂੰ ਜੇ ਤੁਸੀਂ ਨਹੀਂ ਵੀ ਲਿਖਦੇ ਉਹ ਚਲੀਆਂ ਜਾਣਗੀਆਂ ਨਹੀਂ ਜੀ ਉਹ ਤੁਹਾਡੇ ਦਿਮਾਗ 'ਚ ਰਹਿਣਗੀਆਂ ਜੀ ਜਾਂ ਤੁਸੀਂ ਕਰਿਓ ਪੇਪਰ ਤੇ ਲਿਖਤਾ ਜੀ ਉਹ ਚਲੀ ਜਾਂਦੀ ਉਹ ਲਾਈਕ ਯੂ ਲੈਟ ਇਟ ਗੋ ਬਿਕੋਜ਼ ਯੂ ਫੋਕਸਿੰਗ ਐਂਡ ਯੂ ਰਾਈਟਿੰਗ. Okay, so you are saying that the people who are struggling and keep thinking what is one same thing, they can write that thought down, and that will help them get rid of that thought or whatever they were saying. ਵਧੀਆ ਗੱਲ ਦੱਸਦਾ. Yep. ਜੇ ਤੁਹਾਨੂੰ ਕੋਈ ਚੀਜ਼ ਬੋਦਰ ਕਰ ਰਹੀ ਆ ਐਨੀਥਿੰਗ ਰਾਈਟ ਅ ਲੈਟਰ ਉਹ ਲੈਟਰ ਲਿਖੋ ਵੀ ਆਮ ਟੂਡੇ ਆਮ ਲਾਈਕ ਦਿਸ ਥਿੰਗ ਇਜ਼ ਬੋਦਰਿੰਗ ਮੀ ਜਾਂ ਕੋਈ ਵੀ ਬੰਦਾ ਤੁਹਾਨੂੰ ਕੋਈ ਤੁਹਾਡੇ ਜੇ ਫੀਲਿੰਗਸ ਨੇ ਤੁਸੀਂ ਲੈਟ ਗੋ ਕਰਨਾ ਚਾਹੁੰਦੇ ਹੋ ਪੇਪਰ ਤੇ ਲਿਖੋ ਉਸ ਤੋਂ ਬਾਅਦ ਉਹਨੂੰ ਅੱਗ ਲਾ ਦਿਓ ਦੈਨ ਯੂ ਟੈਲ ਮੀ ਇਨ ਦ ਕਮੈਂਟਸ ਹਾਊ ਡਿਡ ਯੂ ਫੀਲ ਬਟ ਅੱਗ ਲਾਇਓ ਮਤਲਬ ਧਿਆਨ ਨਾਲ ਇਹ ਨਾ ਕਿਤੇ ਚੱਕ ਦੇ ਫੱਟੇ ਜਾ ਰਹੇ ਕਿਤੇ ਗੈਸ ਆਨ ਕਰਕੇ ਪੋਡਕਾਸਟ ਵਾਲੇ ਨੇ ਕਿਹਾ ਸੀ ਅੱਗ ਲਾ ਦਿਓ ਬਟ ਦਿਸ ਇਜ਼ ਅ ਵੈਰੀ ਪਾਵਰਫੁਲ ਰਿਚੁਅਲ. ਓਕੇ ਹੁਣ ਮੈਂ ਤੁਹਾਨੂੰ ਦੱਸਾਂ ਮੈਂ ਜਰਨਲਿੰਗ ਨੂੰ ਕਿੱਦਾਂ ਲੈਣਾ
ਪਹਿਲੀ ਚੀਜ਼ ਤੇ ਜਰਨਲਿੰਗ ਜਿੱਦਾਂ ਵੀਰੇ ਨੇ ਕਿਹਾ ਵੀ ਥੌਟ ਆਪਣੇ ਉਹਦੇ ਵਿੱਚ ਲਿਖਤੇ ਤੁਹਾਡੇ ਦਿਮਾਗ ਤੋਂ ਬੋਝ ਹਟੇ ਜੀ ਜੀ ਠੀਕ ਹੈ। ਦੂਜੀ ਚੀਜ਼ ਮੈਨੂੰ ਲੈਣਾ ਕਿ ਹਮੇਸ਼ਾ ਜਦੋਂ ਕੋਈ ਟਾਸਕ ਲਿਖਣਾ ਹੁੰਦਾ, ਕੋਈ ਟਾਸਕ ਆਪਣਾ ਦਿਮਾਗ ਦੇ ਵਿੱਚ ਰੱਖਦੇ, ਹੁਣ ਮੰਨ ਲਓ ਜੇ ਮੈਂ ਅੱਜ ਸਵੇਰੇ ਉੱਠਦਾ ਤੇ ਮੈਂ ਕਹਿੰਦਾ ਕਿ ਮੈਂ ਆਹ 4-5 ਚੀਜ਼ਾਂ ਕਰਨੀਆਂ, ਉਹ ਜੇ ਤੁਸੀਂ ਆਪਣੇ ਦਿਮਾਗ ਤੇ ਰੱਖੋ ਸਾਰੀਆਂ ਦਿਮਾਗ 'ਚ ਹੀ ਘੁੰਮੀ ਜਾਣੀਆਂ ਬਾਰ-ਬਾਰ ਕਿ ਯਾਰ ਬੋਝ ਪਿਆ ਨਾ, ਉਹਨੂੰ ਜੇ ਲਿਖ ਲਓ ਨਾ ਤੁਸੀਂ, ਉਹ ਦਿਮਾਗ ਤੋਂ ਤੁਹਾਡੇ ਬੋਝ ਹਟ ਜਾਣਾ, ਬਟ ਯੂ ਕੈਨ ਆਲਵੇਜ਼ ਗੈਟ ਬੈਕ ਐਂਡ ਰੈਫਰ। No, but that you are saying that when you start your day, you can write it down on a piece of paper and say, this is what I want to do today. Yeah. Okay, but that is not your thought process that all these are things that came into your mind. You are just planning your day. Yeah. You are not writing your day like what happened in your whole day. You are writing what you want to do in the whole day. It's like a to-do list, yeah. Okay, but let's understand this journaling first. Journaling is not about okay, you want to write down what has happened. You can always write down what's in your mind and what you want to do. That's it's all what about it is. writing. Mind. It's all You about write writing. your mind out. You cannot say. Yes, I agree. But what we were talking about is like, because Harry said, oh, you write it down and stuff like that, and you said homework, right? This is what I've done in a day. That's why we were just specifically talking about just that, right? But no, we don't want to keep talking Journaling about just journaling, Okay, whatever, right? But we were talking about social media, and obviously, and you said you got distracted, and I was like, oh, what you done homework, and you were like, yeah. The homework you were doing, and I wanted to ask about all that. Because if there are people who are struggling with the addiction of social media, and they are getting distracted by it, and they are comparing their life in a negative way, right? With other people, how you can use social media as a tool. This is what I think you want to talk about. How you can use social media as a tool to do better in your life, right? Yeah. Okay, talk about it. Okay, ਹੁਣ ਪਹਿਲਾਂ ਤਾਂ ਕੁਐਸਚਨ ਤੁਹਾਡਾ ਜਿਹੜਾ ਇਹਦੇ ਉੱਤੇ ਆਉਣੇ ਆ, ਬਾਅਦ ਦੇ ਵਿੱਚ ਵੀ ਮੈਂ ਇਹਨੂੰ ਥੋੜਾ ਜਿਹਾ ਫੋਲੋ ਅਪ ਕਰੂੰਗਾ, ਠੀਕ ਹੈ। ਹੁਣ ਪਹਿਲੀ ਚੀਜ਼ ਜਿਹੜੇ ਬੰਦਿਆਂ ਨੂੰ ਲੱਗਦਾ ਕਿ ਉਹ ਬੰਦੇ ਐਡਿਕਟਡ ਆ ਉਹਦੇ ਸੋਸ਼ਲ ਮੀਡੀਆ ਨਾਲ, ਉਹ ਆਪਣਾ How can you define someone is addicted to social media? Bro, okay, yeah, there is a process they for that. check their screen time. There's a process for that. There is a process for that. Okay, you have to ask yourself 4 to 5 questions. First thing, am I checking my phone too often? It's just to check whether you are addicted or whether you are mindful of your cell phone usage or not. Okay, so first thing, ਤੁਸੀਂ ਇਹ question ਆਪਣੇ ਆਪ ਨੂੰ ਪੁੱਛੋ ਕਿ ਮੈਂ ਕਿ am I using this phone too often in the day? ਕਿੰਨੀ ਕੁ ਵਾਰ use ਕਰਦਾ ਹਾਂ ਮੈਂ? ਠੀਕ ਹੈ, ਪਹਿਲਾ ਕੁਐਸਚਨ ਇਹ। ਦੂਜਾ ਕੁਐਸਚਨ ਇਹ, ਜਦੋਂ ਮੈਂ ਕਿਸੇ ਨਾਲ ਬੈਠਾ ਹੁੰਦਾ ਆਪਣੇ ਘਰ ਦੇ ਮੈਂਬਰ ਨਾਲ, ਜਾਂ ਮੈਂ ਖਾਣਾ ਪਿਆ ਜਾਂ ਟੀਵੀ ਦੇਖਦਾ ਪਿਆ, am I using my phone? If the question is yes, there are chances you might be addicted to your phone. If the chances is like rare, you are using it for purpose, like work purpose, that could be okay. But ਤੀਜਾ ਕੁਐਸਚਨ ਇਹ ਕਿ ਤੁਹਾਨੂੰ ਹਮੇਸ਼ਾ ਅਰਜ ਰਹਿੰਦੀ ਹੈ ਆਪਣੀ, ਕਿ ਇੱਕ ਅੰਦਰੋਂ ਨਹੀਂ ਹੁੰਦੀ, ਫਿਕਾਲ ਰਹਿੰਦੀ, ਯਾਰ ਫੋਨ ਖੋਲ ਕੇ ਦੇਖਾਂ ਕੁਛ ਤਾਂ ਹੋਏ ਹੋਣਾ। ਬ్రో ਇਹ 'ਚ ਮੈਂ ਹੋਰ ਐਡ ਕਰਨਾ ਚਾਹੁੰਦਾ, ਜਦ ਤੁਸੀਂ ਡਿਨਰ ਤੇ ਦੇਖਦੇ ਲੋਕਾਂ ਨੂੰ, ਉਹ ਸਾਰੇ ਫੋਨ ਤੇ ਹੁੰਦੇ। ਹਾਂ ਜੀ ਇਹ ਨਹੀਂ, ਇਹ ਕੁਐਸਚਨ ਆਪਣੇ ਆਪ ਨੂੰ ਪੁੱਛਣ ਵਾਲੇ ਆ, ਸੈਲਫ ਰਿਫਲੈਕਸ਼ਨ ਲਈ। ਹੁਣ ਅਗਲਾ I try to explain that point of yours when people are sitting on their phone at dinner tables, right? Look, I don't know if it's a good thing or bad thing, but we have exhausted our life with texting and calling each other all the time. The phone has become a source which we can use at any time. Social media, we post a photo, our friends are texting us or commenting us and stuff like that. So you're regularly in touch with them all the time. But let me finish. You are regularly talking with them and texting them, commenting them, liking the photos. It's not like how it used to be. Right? It's not like how it used to be with the landline numbers, phones and stuff like that. At that time, you call each other and say, we are let's catch up for dinner, or you meet someone after 6 months. Of course you're going to have plenty to talk about, right? But now what happened is the phone has become phone is using you're using your phone, and it is very easy accessible to talk to each other. It has become very of course, what you're going to do on the dinner, you have exhausted all the convos already, you know what's going on in their life, in each other lives, and when you sit at the dinner table, well, yes, okay, how are you good, you read this and that, and then there's nothing more to talk. ਇੱਕ ਮੈਂ ਹੋਰ ਚ ਐਡ ਕਰਾਂਗਾ, ਜਦ ਸਕਰੋਲਿੰਗ ਦੀ ਗੱਲ ਕੀਤੀ ਸੀ ਨਾ ਆਪਾਂ ਪਹਿਲਾਂ, ਤੁਸੀਂ ਇਹ ਤੁਸੀਂ ਕੋਈ ਮੰਨੇ ਜਾਂ ਨਾ ਮੰਨੇ, ਜਦ ਆਪਾਂ ਐਕਸਟਰਾ ਸਕਰੋਲ ਕਰ ਰਹੇ ਹੁੰਦੇ ਨਾ,
we have things on our mind we don't want to deal with. We have problems or emotions that we don't want to deal with. ਉਦੋਂ ਆਪਾਂ ਸਕਰੋਲ ਜ਼ਿਆਦਾ ਕਰਦੇ ਆ ਕਿਉਂਕਿ ਆਪਾਂ ਉਹਦੇ ਬਾਰੇ ਸੋਚਣਾ ਨਹੀਂ ਚਾਹੁੰਦੇ ਪਰ ਉਹ ਪ੍ਰੋਬਲਮ ਉੱਥੇ ਹੀ ਆ ਪਰ ਤੁਹਾਡਾ ਸਕਰੀਨ ਟਾਈਮ ਵੱਧ ਰਿਹਾ. But can I ask you one thing? Of course, we spend a lot of time on social media. We spend a lot of time on phones, yeah, even at home and stuff like that, right? Imagine phones are not there, social media is not there, and you are sitting on your couch, yeah. What do you think you would be doing at that time? Reading a book. No. Yeah, you could read a book. Whole day, or 2 hours, 3 hours. Man, you can find anything. You can go for a walk outside. You can go for exercise. You can cook. You can clean. You can create a to-do list. What you have to do. You can plan anything. Should I give a simple answer? Sorry. Should I give a simple answer? Yeah. I would say कि वो phone ਨੂੰ use ਕਰਨ ਦੀ ਬਜਾਏ do whatever you have in your mind. ਤੁਸੀਂ ਕੁਝ ਹੁਣ ਬੰਦਾ ਕੋਈ normal ਬੰਦਾ ਆ ਉਹ ਇਹ ਤਾਂ ਹੈ ਨਹੀਂਗਾ ਵੀ ਉਹ ਉਹਦਾ ਕੋਈ ਸੁਪਨਾ ਹੀ ਨਾ ਹੋਵੇ. ਇਹ ਤਾਂ ਹੈ ਨਹੀਂਗਾ ਵੀ ਉਹ ਕੁਝ ਕਰਨਾ ਹੀ ਨਾ ਚਾਹੁੰਦਾ ਹੋਵੇ. ਇਹ ਤਾਂ ਹੈ ਨਹੀਂਗਾ ਵੀ ਉਹ ਕੁਝ ਖਾਣਾ ਹੀ ਨਾ ਚਾਹੁੰਦਾ ਹੋਵੇ. ਫੋਨ ਨੂੰ ਚਲਾਉਣ ਦੀ ਬਜਾਏ ਤੁਸੀਂ ਜੋ ਤੁਹਾਡੇ ਮਨ 'ਚ ਹੈਗਾ ਕਰੋ. Okay, let's put the phone away. What about PlayStations? Bro, look at this new generation. Yeah. When we used to be kids, we used to always be outside. Now they're all inside. But can I ask you something? Back in the days, imagine if we had phones. Bro, back in the day, there can be a lot of different things. Yes, but that's what I'm saying. ਇੱਕ ਹੋਰ ਮੈਂ ਦੱਸਾਂ ਇਹ ਪੇਰੈਂਟਸ ਦੀ ਵੀ ਗਲਤੀ ਆ. ਉਹ ਬੱਚਾ ਮਾੜਾ ਰੋਣ ਲੱਗਦਾ ਉਹਦੇ ਮੂੰਹ ਤੇ ਐਂ ਕਰਦੇ ਨੇ ਸਕਰੀਨ ਟਾਈਮ. ਜੀ ਰੋਂਦਾ ਨੂੰ ਰੋਣ ਲੈਣ ਦੋ. ਕਿੰਨਾ ਚਿਰ ਬੱਚਾ ਰੋਂਦਾ ਨਹੀਂ 1 ਮਿੰਟ ਉਹਦੇ ਮੂੰਹ ਤੇ ਅੱਗੇ ਕਰ ਦਿੰਦੇ ਸਕਰੀਨ. But you know, Harry, you know, this is what I think. You know what happened, right? Now the time has too advanced, has gotten too advanced now that everyone, like, okay, what your kids doing? They are playing on the PlayStation, or they are playing on the tablet, or what your kid was doing? Or he's crying at home because he doesn't have a PlayStation. The kid goes to school, and can you imagine? That there are 6-year-old boys and girls who are in depression. 6-year-old Bro, boys. they have anxiety. They're fucking overweight. Yeah, you know. ਤੇ ਫਿਰ ਕਹਿੰਦੇ ਨਹੀਂ ਸਾਡੇ ਬੱਚੇ ਨੂੰ ਤੁਸੀਂ. No, I look. But what I'm saying is, these things have good things and bad things. But ਉਹਦੇ ਨਾਲ ਕੀ ਹੋਇਆ ਆ ਕਿ ਜੇ ਬੱਚੇ ਨੂੰ ਤੁਸੀਂ ਕਹਿ ਦੋ ਕਿ ਮੈਂ ਉਹਨੂੰ ਫੋਨ ਨਹੀਂ ਦੇਣਾ ਨਾ ਦੋ ਅਗਲੇ ਦਿਨ ਉਹਨੂੰ ਡਿਪਰੈਸ਼ਨ ਹੋ ਜਾਣਾ ਜਵਾਬ ਤੁਹਾਡੇ ਨੂੰ. Bro, depression ਐ ਨਹੀਂ ਹੁੰਦਾ. Depression. ਨਹੀਂ. Let me explain that. Let me explain that. Okay, let me explain. ਹੁਣ ਬੱਚੇ ਨੂੰ ਫੋਨ ਨਾ ਦੇ ਆਪਣੇ ਨੂੰ, ਰਾਈਟ? ਬੱਚੇ ਨੂੰ ਤੂੰ PlayStation ਲੈ ਕੇ ਦੇ. ਬੱਚਾ ਸਕੂਲ ਜਾਂਦਾ ਆ. ਬੱਚਾ ਸਕੂਲ ਜਾਂਦਾ ਉਹਦੇ ਨਾਲ ਦੇ ਸਕੂਲ ਮੇਟਸ ਹੁੰਦੇ ਆ. ਸਕੂਲ ਮੇਟਸ ਪੁੱਛਦਾ ਬੱਚਿਆਂ ਨੂੰ ਦੂਜਿਆਂ ਨੂੰ what did you do? Oh, I went home and I was playing this game. You should get a tablet as well. We should play together. अच्छा मेरा डैडी नहीं मैंने अलाउ करता है. 1 day 2 days. What were you doing yesterday? I was doing game. Oh yeah. And they then started bullying. Then started like the kid started feeling sorry for himself. You know, and I agree with that the parents play a very very big role in that. Yeah, that at home how you look after your kids, how you teach them and stuff like that. But time is different now. Bro, time is different. Parents ਕੋਲ time ਨਹੀਂ ਬੱਚਿਆਂ ਲਈ. ਨਹੀਂ bro, time to ਕੋਈ different ਨਹੀਂ ਹੈਗਾ. ਇਹ ਹੈਗਾ ਇੰਡੀਵਿਜੂਅਲੀ ਤੁਸੀਂ ਕਿੱਦਾਂ ਆਪਣੀ ਕੰਡੀਸ਼ਨਿੰਗ ਕਰਦੇ ਪਏ ਬੱਚੇ ਨੂੰ. ਹੁਣ ਜੇ ਛੋਟੇ ਹੁੰਦੇ ਤੁਸੀਂ ਬੱਚਿਆਂ ਨੂੰ ਦੇ ਰਹੇ ਹੋ. Look, how about this? Yeah, there are so many parents who got their kids on social media now, and they are dancers. They are actually influencers. They are making money now. The kids as old as have you seen the Kim Kardashian's daughters? All the kids, her daughter she has never gone to school. ਉਹਨਾਂ ਦੀ ਲਾਈਫ ਕੀ ਆ? They have no life. Why? What do you mean they have no life? They have no life, bro. Why? Their life is miserable. I can guarantee you right now. Is it so? But bro, ਗੱਲ ਪਤਾ ਕੀ ਆ? ਉਹ ਹੈਗਾ ਨਾ addicted. ਕਿਹਦੇ ਲਈ? ਉਹ ਕੀ ਕਹਿੰਦੇ ਉਹਨੂੰ validation ਲਈ. But that's their life. Huh? That is their life. But that's what they show. But how many anxiety pills do they take? How depressed they are? But bro, how many people want to look like him? Okay, let me just Bro, they fuck the whole freaking system in the world. But that's what I'm saying. But this is what I'm saying. Did you see any lip fillers before they came? Where was there injectables? Like look, a pretty woman these days, she feel insecure if she doesn't have a lip filler. What's wrong with you? Oh, but then you would probably have a say at makeup as well. That why women do makeup.
Bro, women do makeup for them. Let's come back to social media now. Come back to social That doesn't mean that you misuse it. Or But it's a part of social It's a media. part of social It's media. part of social media. Look, lot of people are getting influenced by other people. Look, and a lot of people are making money out of it as well. There is no bad thing in doing all any money of is that, you know. there, but bro, it's all up to you how you like perceive things like that. You know, parents like they right now they don't know what to do and they just give the kids the screens and stuff. So I can't fault it. Sometimes you have to. I'm not a parent. I can't say too much about it. Anyway, we have gotten into like very serious conversation about Yeah. it. You know, I absolutely love social media. If it's done in a good way, you know. Yeah. You should Use it in the right way. It's the best tool ever in your and you fucking have life. be smart about it. Yes. Just be smart about it. You know. Okay, can I give a one tip Yeah. to all the students who are watching and to all the youngsters? So if you're someone who is stuck in your life and you feel like you can't find job, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਟਿਪ ਦੇਣੀ, proven and tested, ਕਿ social media ਨੂੰ ਤੁਸੀਂ as a tool ਕਿੱਦਾਂ use ਕਰ ਸਕਦੇ ਹੋ ਜੌਬ ਲੱਭਣ ਲਈ. Bro, ਅੱਜ ਕੱਲ ਜਦ ਟ੍ਰੈਡੀਸ਼ਨਲੀ ਕੀ ਚੱਲਦਾ ਸੀ, ਆਪਾਂ ਰੈਜ਼ੂਮੇ ਵੰਡਦੇ ਸੀ. Let's get smart about it. Record yourself a video and put it on YouTube and ਉਹਨੂੰ ਪ੍ਰਾਈਵੇਟ ਕਰਕੇ ਇੱਕ ਲਿੰਕ ਬਣਾਓ, ਉਹਦਾ ਸਕਰੀਨ QR ਕੋਡ ਬਣਾ ਕੇ ਰੈਜ਼ੂਮੇ ਚਲਾਓ ਤੇ ਆਪਣੇ ਆਪ ਨੂੰ ਐਕਸਪਲੇਨ ਕਰੋ, ਇੰਟਰੋਡਿਊਸ ਕਰੋ employer ਨੂੰ, ਫਿਊਚਰ ਨੂੰ. ਹੁਣ ਮੈਂ ਤੁਹਾਨੂੰ ਦੱਸਦਾ ਨਾ ਕੀ ਹੋਣਾ being an employer. Bro, you being an employer. ਹੁਣ ਤੁਸੀਂ ਦੱਸੋ ਕਿ ਕਿਹੜੇ ਬੰਦੇ ਨੂੰ ਹਾਇਰ ਕਰੋਗੇ? ਜਿਹੜਾ ਬੰਦਾ ਬਸ ਤੁਹਾਨੂੰ ਇੱਕ ਕਾਗਜ਼ ਪੜਾ ਗਿਆ ਤੇ ਇੱਕ ਬੰਦਾ ਤੁਹਾਨੂੰ ਕਾਗਜ਼ ਵੀ ਦੇ ਕੇ ਗਿਆ ਆਪਣੀ ਸਕਿੱਲ ਸੈਟ ਪਾ ਕੇ, ਕਿ ਦੂਜੇ ਪਾਸੇ ਆਪਣੀ ਵੀਡੀਓ ਵੀ ਦੇ ਕੇ ਗਿਆ ਕਿ ਮੈਂ ਆ ਬੰਦਾ ਹੈਗਾ ਤੇ ਮੈਂ ਆ ਕੁਛ ਕਰਦਾ ਪਿਆ. There is more tendency that someone is going to hire you if you record yourself and put yourself out there and explaining your skill set to the future employer. So you can do that and use it as a tool. ਮੈਂ ਤੁਹਾਨੂੰ ਦੱਸਾਂ, you can use any freaking tool in the whole bloody world, Yeah. But it's times are very different. Good looks, how you look, how you present yourself. I have seen dumb people doing Agree. like high jobs just because of their looks, you know. Just because how they look, you know. But it is the way it is. Yeah. End of the day, look after yourself. If you want to use social media, use it. Yeah. Don't We're not abuse it. against it. Don't Yeah. abuse it. Used wisely. Yeah. Anyway, All ਇਹਦੇ ਨਾਲ right. ਹੀ Perfect. ਸਤਿ ਸ੍ਰੀ ਅਕਾਲ ਸਾਰਿਆਂ ਨੂੰ, look ਸਤਿ after ਸ੍ਰੀ ਅਕਾਲ yourself. ਜੀ। Bye bye ji. Just a